हाँ जी, सत श्री अकाल जी सारिआं नूं। मैं फतेह सिंह स्वागत करदा तुहाडा पंजाब अड्डा 24/7 ਦੇ YouTube चैनल ते जी। तो 11 बज चुके ने, 11 बजे हुंदी अपनी पॉलिटी दी क्लास। उम्मीद है तुहानूं याद होगा, तो जिन्हां नूं नोटिफिकेशन मिलदा आई गए हुणे सारे। तो जिहड़ी ये पॉलिटी दी क्लास आ, स्पैशली PPSC नूं आपां टारगेट करके चल रहे हैं। जिन्ने भी PPSC दे एग्जाम हुंदे आ, जिवें सीनियर असिस्टेंट की गल करो, जां कोऑपरेटिव इंस्पैक्टर की गल करो, जां होर भी जिहड़े आउणगे, उन्हां सारिआं दे लई बड़ी ही इंपोर्टेंट होगी। हाँ जी, सत श्री अकाल जी, सत श्री अकाल सारिआं नूं। गुड मॉर्निंग आ सारिआं नूं, सत श्री अकाल। आ गया जी, माड़ा जिहा पहुँच जाओ जल्दी जल्दी, खिच के कम। सत श्री अकाल संदीप, सत श्री अकाल जी साइना, सत श्री अकाल। हाँ जी, हाँ जी, सत श्री अकाल जी। हाँ जी, चलो फिर करिए फिर शुरू आप अज्ज दी क्लास। तो हाँ जी, हैगी अपनी पॉलिटी दी क्लास। तो अज्ज बड़ा ही इंपोर्टेंट अपने को जो टॉपिक अज्ज दा की आ, स्टेट लैजिस्लेटिव असैम्बली। मतलब आप जिवें पार्लीमेंट पढ़िया सीगा, इदी हुण आपां स्टेटां बारे भी पढ़ांगे। तो वह विधानसभा जिहड़ी दिल्ली अपने हैगी ना, चंडीगढ़ च अपन पता, चंडीगढ़ वाली आपां उहदे बारे अज्ज देखांगे। हाँ जी, हाँ जी, पढ़ी सी साइना शारी मैं, वधिया तुसीं लिखदे हो, बहुत वधिया, वधाइयां तुहानूं। पढ़िया सीगा, बहुत वधिया लिखदे तुसीं, ठीक आ। आपां क्लास लावांगे उहनां नूं। हाँ, वधिया सी तुहाडे वाली। चलो तो फिर करिए शुरू क्लास अज्ज दी, ठीक है। तो राज विधानसभा जी चंडीगढ़ आप बड़े इशू भी चलता रहिंदा अपने उत्थे, मंत्री बंदे हुण। ईवन अपनी जिहड़ी पंजाब दी विधानसभा दी लाइव स्ट्रीम भी आउंदी आ, तुसीं देखियोगी कि जो कुछ उत्थे अपने मंत्री जां MLA जो भी बोलदे आ, उह लाइव चलदा हुंदा। तो उम्मीद है तुसीं कदे सुणिया होगा, कोशिश करिया करो, सुणिया करो जी, ठीक है। ओके जी, ओके, जरूर करन जी, तुहाडा गाणा गीत माँ जरूर सुणांगे। करन औजला जी, सत श्री अकाल जी, सत श्री अकाल, ठीक है। हाँ जी, तो चलो फिर करिए अज की क्लास शुरू। तो भाई तुम्हें की करना, तुम्हें करना चैनल में सबसक्राइब। जिन्होंने हजे तक चैनल सबसक्राइब नहीं किया, चैनल सबसक्राइब जरूर करो। जो नवे बच्चे आते जरूर कर सबसक्राइब चैनल में, तो बैल आइकोन वाला बटन जरूर प्रेस करा कर, कि जो भी नोटिफिकेशन हैगा थोनू मिलता रहे। बच्चों की कंप्लेन नहीं, सर नोटिफिकेशन नहीं मिलता। मिलेगा जी, मिलेगा, क्यों नहीं मिलेगा, ठीक है, मिलेगा, क्योंकि तुम बैल आइकोन दबाओगे जी। पग चमका मारती आ गगनदीप, पग हुंदी चमका मारती है, पग चीज ही यही है ना, पग चीज ही यही है, चमका ही मारती हुंदी आ। हाँ ठीक है, उस तो बाद क्या, वीडियो लाइक जरूर करो। जिन्होंने अजे तक लाइक नहीं की, भाई लाइक कर दो, इदा का बटन थले होना नप दौ। जे किसी नहीं पता लाइक का, मैं दस देव, तो ये कमेंट भी जरूर करो, जो भी थोड़ी क्वेरीज होगी, तो शेयर वीडियो में कर दो जल्दी जल्दी। हूँ भी जो थोड़े ग्रुप है, जिन्हें अच्छे तुम बैठे हो, एक बार मारो चुटकी, तो करो थले एक तीर जहाँ उत्थे करो शेयर, तो सारे ग्रुपों में पा दो, ताकि हरेक तक यह भीडियो पहुँचती हो जाए। हाँ जी, हूँ लाइव होने लगा, ओके जी, हो गया पल सारे लाइव। चलो फिर शुरू करते हैं। हाँ जी, तो अज का अपना टॉपिक है स्टेट लैजिस्लेचर। हुण मैं दसा सीगा लैजिस्लेचर का मतलब इत्थे की हुंदा, लैजिस्लेचर का मतलब आ वो बॉडी जिहड़ी लॉ बनाउंदी आ, ठीक है। लैजिस्लेचर का की मतलब आ, लॉ बनाउण वाली बॉडी, लॉ बनाउण वाली बॉडी, ठीक है। हाँ, लॉ बनाने वाली बॉडी, याद रखियो लैजिस्लेचर का यह मीनिंग होंगे। जिड़ियाँ इदा दियाँ इंपोर्टेंट गल्ल, जिहड़े निक्के निक्के वर्ड, उन्हां दी डेफिनेशन की, उन्हां दा मीनिंग की आ, तुहानूं पता होना चाहिए। जे ये ना पता होया भाई, फिर पेपर जाके काम औखा हो जाणा। तां कल्ले कल्ले वर्ड का मीनिंग जरूर पता करके रखियो। लैजिस्लेचर की हुंदा, असैम्बली की हुंदी आ। हुण जिवें सेंटर च जे मैं गल करां, जिथे लिखिया हुंदा यूनियन लैजिस्लेचर, तां उहदा किहड़े किहड़े पार्ट हुंदे आ लैजिस्लेचर दा? लोकसभा ते राज्यसभा ही लैजिस्लेचर दा पार्ट हुंदे आ। इदां स्टेट विच जे मैं गल करां, स्टेट च हुंदी अपने कोले लैजिस्लेटिव असैम्बली ते लैजिस्लेटिव काउंसल, जिहनूं असीं कहिंदे आ विधान सभा ते विधान परिषद, ये पार्ट हुंदे आ स्टेट लैजिस्लेचर दे। ओके, ये हुंदे पार्ट अपने कोले स्टेट लैजिस्लेचर दे। उम्मीद है थोड़े डाउट क्लीयर होणगे जी। हाँ जी, सत श्री अकाल, कोई नहीं, लेट हो गया मैं, कोई चक्कर नहीं, कदे कदे मैं भी होया उन्होंने एक अद्धा मिनट लेट, अज्ज आपां टाइम नाल आ गए। तो हाँ जी, ये तुसी देखी होनी है फोटो अपने चंडीगढ़ की, अपने पंजाब की विधानसभा आ। तो मैं चंडीगढ़ तो याद आ एक बड़ी ही, मैं शॉर्ट भी पाया, शायद तुसी देखियो जरूर, कि जिहड़ी पंजाब यूनीवर्सिटी है ना, इहदा बड़ा काफ़ी दिनों तो इशू चल रहा सीगा कि पंजाब यूनीवर्सिटी शायद यह सेंटर आपके कब्जे रह लूगी। लेकिन कल MP अपने आम आदमी पार्टी के MP सीगे, उन्होंने पार्लीमेंट में सवाल पूछा सीगा कि चंडीगढ़ यूनीवर्सिटी सेंटर आपके कोल लूगा पंजाब यूनीवर्सिटी, तो उन्होंने कहा कि नहीं, हजे इदा कोई प्लान नहीं है। तो इहदे लई बधाइयां तुहानूं, क्यों कि भाई पंजाब यूनीवर्सिटी जी चंडीगढ़ दे विच आ, उह पंजाब कोल ही रहूगी, हजे तक दी इह इनफॉर्मेशन अपने कोल हैगी आ। हाँ जी, हाँ, तो की अपने कोल जी, ऑब्वियस तुसीं डायग्राम देखी होगी, ये बाहरों होगी अपनी विधानसभा,
ਤੇ ਜੇ ਤੁਸੀਂ ਅੰਦਰੋਂ ਦੇਖਿਆ ਹੋਗੇ ਭਗਵੰਤ ਮਾਨ ਸਾਹਿਬ ਖੜੇ ਆ ਤੇ ਜਿਹੜੀ ਉੱਪਰ ਆਹ ਹੁੰਦੇ ਬੈਠੇ ਨੂੰ ਆਪਾਂ ਗੈਸਟ ਗੈਲਰੀ ਕਹਿੰਦੇ ਆ ਤੁਸੀਂ ਵੀ ਜਾ ਸਕਦੇ ਹੋ ਜੇ ਕਿਤੇ ਹਾਊਸਿੰਗ ਦੀ ਪ੍ਰੋਸੀਡਿੰਗ ਦੇਖਣੀ ਮੰਨ ਲਓ ਹਾਊਸਿੰਗ ਦੀ ਪ੍ਰੋਸੀਡਿੰਗ ਚੱਲ ਰਹੀ ਆ ਹਾਊਸ ਦੀ ਥੱਲੇ ਮੰਤਰੀ ਬੋਲ ਰਿਹਾ ਤੁਹਾਡਾ ਮਨ ਕਰਦਾ ਆ ਤਾਂ ਤੁਸੀਂ ਵੀ ਇੱਥੇ ਇਨਵੀਟੇਸ਼ਨ ਲੈ ਕੇ ਬੈਠ ਸਕਦੇ ਹੋ ਦੇਖ ਸਕਦੇ ਹੋ ਲੇਕਿਨ ਸਪੈਸ਼ਲ ਕਿਸੇ ਕਿਸੇ ਨੂੰ ਮਿਲਦਾ ਕੋਈ ਜੱਕ ਜੁੱਕ ਚਾਹੀਦਾ ਜਾਂ ਕੋਈ ਇਹਨਾਂ ਦਾ ਪ੍ਰੋਸੀਜਰ ਹੋਊਗਾ ਉਹਦੇ ਅਕੋਰਡਿੰਗ ਕਿੱਥੇ ਜਾਣ ਦੀ ਐਂਟਰੀ ਮਿਲਦੀ ਆ ਸਾਰਿਆਂ ਨੂੰ ਨਹੀਂ ਮਿਲਦੀ ਠੀਕ ਹੈ ਠੰਡੇ ਹੋ ਨਾ ਭਾਈ ਆਪਾਂ ਪੂਰੇ ਗਰਮ ਆ ਠੰਡੇ ਕਾਹਤੋਂ ਹੈ ਕੀ ਹੋ ਗੁਰਮੇਜ ਨਾ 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 ਤੁਹਾਡਾ ਕੱਲ੍ਹ ਜਨਮਦਿਨ ਸੀ ਨਾ ਥੱਕ ਗਿਆ ਫਿਰ ਤੁਸੀਂ ਪਾਰਟੀ ਕੀਤੀ ਆਪਾਂ ਫਿਰ ਤੁਹਾਨੂੰ ਪਤਾ ਹੀ ਆ ਗੋਲੂ ਪੰਜਾਬ ਦੇ ਜਿਹੜੇ ਐਮ ਪੀ ਆ ਉਹ ਬੱਚੇ ਰਾਜ ਸਭਾ 'ਚ ਬੈਠੇ ਆ ਸੱਤ ਕੌਣ ਕਹਿੰਦਾ ਪੰਜਾਬ ਦਾ ਕੋਈ ਐਮ ਪੀ ਨਹੀਂ ਹੈਗਾ ਪਾਰਲੀਮੈਂਟ 'ਚ ਹਾਂਜੀ ਭਾਈ ਸੱਤ ਐਮ ਪੀ ਆ ਆਪਣੇ ਲੋਕ ਰਾਜ ਸਭਾ 'ਚ ਲੋਕ ਸਭਾ 'ਚ ਨਹੀਂ ਕੋਈ ਹੈਗਾ ਰਾਜ ਸਭਾ 'ਚ ਤਾਂ ਹੈਗੇ ਆ ਆਮ ਆਦਮੀ ਪਾਰਟੀ ਵਾਲੇ ਇਹ ਮੇ ਬੀ ਯਾਦ ਆ ਗਿਆ ਹੋਊਗਾ ਹੈ ਨਾ ਚਲੋ ਅਤੇ ਫਿਰ ਆਪਾਂ ਇਹ ਸਟੇਟ ਲੈਜਿਸਲੇਚਰ ਦੇ ਬਾਰੇ ਪੜ੍ਹਦੇ ਹਾਂ ਸਭ ਤੋਂ ਪਹਿਲਾਂ ਮੇਰੇ ਦਿਮਾਗ 'ਚ ਆਉਂਦਾ ਕੌਂਸਲ ਆਫ ਮਿਨਿਸਟਰ ਕੀ ਹੁੰਦਾ ਠੀਕ ਹੈ ਓਕੇ ਅੰਮ੍ਰਿਤਪਾਲ ਕੌਰ ਸਰ ਅੱਜ ਮੇਰਾ ਬਰਥਡੇ ਆ ਹੈਪੀ ਬਰਥਡੇ ਅੰਮ੍ਰਿਤਪਾਲ ਕੌਰ ਤੁਹਾਨੂੰ ਸਾਰੇ ਜਾਣੇ ਭਾਈ ਵਧਾਈਆਂ ਦਿਓ ਅੰਮ੍ਰਿਤਪਾਲ ਨੂੰ ਉਹਨਾਂ ਦਾ ਬਰਥਡੇ ਆ ਰੱਬ ਤੁਹਾਨੂੰ ਲੰਮੀਆਂ ਉਮਰਾਂ ਸਿਹਤਮੰਦ ਜ਼ਿੰਦਗੀ ਅਤੇ ਤੁਹਾਡੇ ਸੁਪਨੇ ਪੂਰੇ ਕਰੇ ਮੇਰੇ ਵੱਲੋਂ ਦੁਆਵਾਂ ਨੇ ਚਲੋ ਜੀ ਹੁਣ ਕੇਕ ਕੱਟ ਕੇ ਪਾਰਟੀ ਕਰ ਲਿਓ ਅਤੇ ਸਾਡੇ ਹਿੱਸੇ ਦਾ ਕੇਕ ਵੀ ਖਾ ਲਿਓ ਠੀਕ ਹੈ ਕੁੱਕਰ ਜੀ ਵਧੀਆ ਹਾਲ ਚਾਲ ਆ ਹਾਂਜੀ ਅਤੇ ਕੀ ਆ ਸਟੇਟ ਕੌਂਸਲ ਆਫ ਮਿਨਿਸਟਰ ਆਪਾਂ ਨੂੰ ਪਤਾ ਆ ਕੱਲ੍ਹ ਆਪਾਂ ਪੜ੍ਹੇ ਸੀਗੇ ਆਰਟੀਕਲ 163 ਅਤੇ 164 163 ਕੀ ਕਹਿੰਦਾ ਆ ਕਹਿੰਦਾ ਕਿ ਭਾਈ ਜਿਹੜੇ ਕੌਂਸਲ ਆਫ ਮਿਨਿਸਟਰ ਹੋਣਗੇ ਸੀ ਐੱਮ ਉਹਨਾਂ ਨੂੰ ਹੈੱਡ ਕਰੂਗਾ ਅਤੇ ਉਹ ਕੀ ਕਰਨਗੇ ਏਡ ਐਂਡ ਐਡਵਾਈਜ਼ ਕਰਨਗੇ ਗਵਰਨਰ ਨੂੰ ਗਵਰਨਰ ਦੇ ਕੰਮ ਕਰਨ ਨੂੰ ਦੱਸਣਗੇ ਵੀ ਤੂੰ ਕੀ ਕੰਮ ਕਰਨਾ ਇਹ ਗੱਲ ਹੈਗੀ ਆਪਣੇ ਕੋਲ ਇਹਦੇ ਵਿੱਚ ਅਤੇ ਆਰਟੀਕਲ 164 ਕਾਹਦੇ ਨਾਲ ਡੀਲ ਕਰਦਾ ਕਿ ਗਵਰਨਰ ਕਿਹਨੂੰ ਕਿਹਨੂੰ ਅਪੁਆਇੰਟ ਕਰੂਗਾ ਟਨਿਓਰ ਕਿੰਨਾ ਹੋਊਗਾ ਕੁਆਲੀਫਿਕੇਸ਼ਨ ਕੀ ਹੋਣੀਆਂ ਚਾਹੀਦੀਆਂ ਕਿਹਦੀਆਂ ਕਹਿੰਦੀਆਂ ਮਿਨਿਸਟਰਸ ਦੀਆਂ ਇਨਕਲੂਡਿੰਗ ਸੀ ਐੱਮ ਲਓ ਜੀ ਇਹ ਹੈਗਾ ਆਪਣੇ ਕੋਲ ਕੌਂਸਲ ਆਫ ਮਿਨਿਸਟਰ ਜੇ ਕੋਈ ਪੁੱਛੇ ਕਿ ਕੌਂਸਲ ਆਫ ਮਿਨਿਸਟਰ ਖਾਸ ਕਰ ਸਟੇਟ ਦੀ ਕਿੱਥੇ ਮੈਨਸ਼ਨ ਕੀਤੀ ਗਈ ਹੈ ਤਾਂ ਯਾਦ ਰੱਖਿਓ ਆਰਟੀਕਲ 163 ਅਤੇ ਆਰਟੀਕਲ 164 ਇਹਨਾਂ ਦੋਨਾਂ ਆਰਟੀਕਲ ਦੇ ਵਿੱਚ ਮੈਨਸ਼ਨ ਆਪਣੇ ਕੋਲ ਸਟੇਟ ਦੀ ਲੈਜਿਸਲੇਚਰ ਦੇ ਬਾਰੇ ਜੋ ਵੀ ਆਪਣਾ ਹੈਗਾ ਕੌਂਸਲ ਆਫ ਮਿਨਿਸਟਰ ਦੇ ਬਾਰੇ ਠੀਕ ਹੈ ਚਲੀ ਜੀ ਅੱਗੇ ਚਲੋ ਨੈਕਸਟ ਚੱਲਦੇ ਫਿਰ ਆਪਾਂ ਇਹ ਵੈਸੇ ਕੱਲ੍ਹ ਪੜਿਆ ਸੀਗਾ ਮੇ ਬੀ ਤੁਹਾਨੂੰ ਰਿਵਾਈਜ਼ ਹੋ ਗਿਆ ਹੋਊਗਾ ਅਤੇ ਇਹਦੇ ਨਾਲ ਨਾਲ ਇੱਕ ਇੰਪੋਰਟੈਂਟ ਪੁਆਇੰਟ ਮੈਂ ਗੱਲ ਵੀ ਦੱਸਿਆ ਸੀਗਾ ਕਿ 15% ਵਾਲਾ ਦੇਖੋ ਕਹਿੰਦੇ ਜਿਹੜਾ ਮਿਨਿਸਟਰ ਦਾ ਨੰਬਰ ਆ ਨਾ ਸੀ ਐੱਮ ਪਲੱਸ ਮਿਨਿਸਟਰ ਇਹ ਟੋਟਲ ਨੰਬਰ ਜਿਹੜਾ ਆ ਇਹ ਕਦੇ ਵੀ 15% ਤੋਂ ਇਨਕਰੀਜ਼ ਨਹੀਂ ਹੋਣਾ ਚਾਹੀਦਾ ਨੋਟ ਐਕਸੀਡ 15% ਅਤੇ 15% ਕਾਹਦਾ ਆਫ ਟੋਟਲ ਮੈਂਬਰ ਆਫ ਹਾਊਸ ਜਿੰਨੇ ਵੀ ਇੱਕ ਹਾਊਸ ਦੇ ਮੈਂਬਰ ਹੁਣ ਅਸੀਂ ਇੱਕ ਹਾਊਸ ਦੀ ਗੱਲ ਚੱਲਦੀ ਅਤੇ ਹਾਊਸ ਕਿਹੜਾ ਹੋਊਗਾ ਜਿਹੜਾ ਲੋਕਾਂ ਨੇ ਚੁਣਿਆ ਅਤੇ ਪੰਜਾਬ ਦੇ ਵਿੱਚ ਲੋਕਾਂ ਨੇ ਕਿਹੜਾ ਹਾਊਸ ਚੁਣਿਆ ਆ ਲੈਜਿਸਲੇਟਿਵ ਅਸੈਂਬਲੀ ਜਿਹਨੂੰ ਅਸੀਂ ਕੀ ਕਹਿੰਦੇ ਹਾਂ ਵਿਧਾਨ ਸਭਾ ਅਤੇ ਪੰਜਾਬ ਦੀ ਵਿਧਾਨ ਸਭਾ ਦੇ ਟੋਟਲ ਮੈਂਬਰ ਕਿੰਨੇ 117 ਕਿੰਨੇ ਆ ਜੀ 117 ਉਹਨਾਂ ਵਿੱਚੋਂ 92 ਇੱਕ ਪਾਰਟੀ ਕੋਲ ਆ ਅਤੇ ਹੁਣ ਕਹਿੰਦੇ 117 ਦਾ 15% ਲੈਣਾ ਸੀ ਇੱਥੇ 92 ਦਾ ਨਹੀਂ 117 ਦਾ 15% ਜਿੰਨਾ ਵੀ ਹੋਊਗਾ ਠੀਕ ਆ ਲਗਭਗ 17-18 ਬਣਦਾ ਇਹ 17-18 ਤਾਂ ਇੰਨੇ ਹੀ ਮਿਨਿਸਟਰ ਬਣ ਸਕਦੇ ਆ ਇਨਕਲੂਡਿੰਗ ਸੀ ਐੱਮ ਸੀ ਐੱਮ ਨੂੰ ਵਿੱਚੋਂ ਹੀ ਪਾ ਕੇ ਬਾਕੀ ਦੇ ਮਿਨਿਸਟਰ ਇਦੋਂ ਵੱਧ ਨਹੀਂ ਸਕਦੇ ਠੀਕ ਆ ਇੰਨੇ ਹੋਣਗੇ ਮੈਕਸੀਮਮ ਇੰਨੇ ਹੋਣਗੇ ਜਿੰਨੇ ਆਪਾਂ ਲਿਖਦੇ ਹਾਂ 17-18 ਜੋ ਵੀ ਇਹਦਾ 15% ਨਿਕਲੂਗਾ ਬਾਕੀਆਂ ਨੂੰ ਭਾਈ ਨਹੀਂ ਲਾ ਸਕਦੇ ਅਤੇ ਉਸ ਤੋਂ ਬਾਅਦ ਕਹਿੰਦੇ ਜਿਹੜਾ ਇਹਦੇ ਵਿੱਚ ਸੀ ਐੱਮ ਵੀ ਇਨਕਲੂਡ ਹੁੰਦਾ ਯਾਦ ਰੱਖਿਓ ਲੇਕਿਨ ਇਹ ਵੀ ਯਾਦ ਰੱਖਿਓ ਜੇ ਕੋਈ ਸਟੇਟ ਆ ਨਾ ਮੰਨ ਲਓ ਉਹਦੇ ਨੰਬਰ ਘੱਟ ਗਏ 117 ਤੋਂ ਘੱਟ ਗਏ ਮੰਨ ਕੇ ਚੱਲਦੇ ਹਾਂ ਕਿਹੜੀ ਸਟੇਟ ਦੀ ਗੱਲ ਕਰੀਏ ਹਾਂ ਜਿਵੇਂ ਆਪਣੇ ਕੋਲ ਹੈਗੀ ਆ ਹਰਿਆਣਾ ਹਰਿਆਣਾ ਦੇ 90 ਸ਼ਾਇਦ ਲੋਕ ਸਭਾ ਦੀਆਂ 90 ਸੀਟਾਂ ਸੋਰੀ ਲੋਕ ਸਭਾ ਦੀਆਂ ਨਹੀਂ ਅਸੈਂਬਲੀ ਦੀਆਂ 90 ਸੀਟਾਂ ਆ ਅਤੇ ਕਹਿੰਦੇ ਜੇ ਕਿਸੇ ਦੀਆਂ ਘੱਟ ਆ ਉਹਦਾ 15% ਨਹੀਂ ਘੱਟੋ ਘੱਟ 12 ਚਾਹੀਦੇ ਚਾਹੀਦੇ ਆ ਘੱਟੋ ਘੱਟ 12 ਮਤਲਬ ਕਿਸੇ ਵੀ ਸਟੇਟ ਦੇ ਵਿੱਚ ਮਿਨਿਸਟਰ 12 ਤੋਂ ਘੱਟ ਨਹੀਂ ਹੋਣਗੇ ਸਟੇਟ 'ਚ ਮੈਂ ਕਿਹਾ ਯਾਦ ਰੱਖਿਓ ਸਟੇਟ 'ਚ 12 ਤੋਂ ਘੱਟ ਨਹੀਂ ਹੋਣਗੇ ਯੂਟੀਜ਼ ਹੋ ਸਕਦੇ ਆ ਦਿੱਲੀ ਵਿੱਚ 10 ਆਪਾਂ ਨੂੰ ਪਤਾ ਲੇਕਿਨ ਸਟੇਟ ਦੇ ਵਿੱਚ ਘੱਟ ਨਹੀਂ ਹੋ ਸਕਦੇ ਇਹ ਵੀ ਯਾਦ ਰੱਖਿਓ ਠੀਕ ਹੈ ਚਲੀਏ ਜੀ ਅੱਗੇ ਹਾਂ ਦਿੱਲੀ 'ਚ 10% ਆ 10% ਆ ਦਿੱਲੀ 'ਚ ਦਿੱਲੀ 'ਚ 10% ਆ ਮਤਲਬ ਉੱਥੇ 7 ਹੀ ਮੈਂਬਰ ਹੋ ਸਕਦੇ ਆ ਚੀਫ ਮਿਨਿਸਟਰ ਪਲੱਸ ਮਿਨਿਸਟਰ ਦੋਨਾਂ ਨੂੰ ਮਿਲਾ ਕੇ 7 ਹੋ ਸਕਦੇ ਆ ਉੱਥੇ 10% ਆ ਸਹੀ ਗੱਲ ਆ ਤੁਹਾਨੂੰ ਓਕੇ ਆ ਜੀ
ਤੇ ਇਹ ਰਹੀ ਸਟੇਟ, ਜ਼ਰੂਰ ਯਾਦ ਰੱਖੋ ਕਿ ਸਟੇਟ ਦੇ ਘੱਟੋ ਘੱਟ 12 ਹੋਣਗੇ ਤੇ ਵੱਧ ਤੋਂ ਵੱਧ 15% ਆਫ ਟੋਟਲ ਮੈਂਬਰ। ਇੱਕ ਇੰਪੋਰਟੈਂਟ ਪੁਆਇੰਟ ਹੈ ਜਿਹੜਾ ਆਪਾਂ ਯਾਦ ਰੱਖਣਾ। ਚਲੀਏ ਜੀ ਅੱਗੇ, ਫਿਰ ਚਲੋ ਹੁਣ ਆ ਗਿਆ ਸਟੇਟ ਲੈਜਿਸਲੇਚਰ। ਫਿਰ ਤੇ ਹੁਣ ਤੱਕ ਇਹ ਤਾਂ ਕੱਲ੍ਹ ਦੀ ਰਿਵੀਜ਼ਨ ਹੋ ਗਈ ਮੈਨੂੰ ਲੱਗਦਾ, ਜਿਹੜੇ ਨਈ ਕਲਾਸ ਲਾਈਸੈਂਸ ਦੀ ਰਿਵੀਜ਼ਨ ਹੋ ਗਈ ਆ। ਤੇ ਕੋਸ਼ਿਸ਼ ਕਰਿਓ ਕਿ ਜਿਨ੍ਹਾਂ ਨੇ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤੀ ਲਾਈਕ ਕਰ ਦਿਓ, ਕਿਉਂਕਿ ਘੱਟੋ ਘੱਟ ਆਪਣਾ 60 ਬੱਚੇ ਇੱਦਾਂ ਦੇ ਆ ਜਿਨ੍ਹਾਂ ਨੇ ਲਾਈਕ ਹਜੇ ਤੱਕ ਨਹੀਂ ਕੀਤਾ। 60 ਬੱਚੇ, 60 ਤੋਂ ਵੱਧ ਹੀ ਗਏ ਆ, 60 ਬੱਚੇ ਆ ਜਿਨ੍ਹਾਂ ਨੇ ਹਜੇ ਤੱਕ ਲਾਈਕ ਨਹੀਂ ਕੀਤੀ। ਤੇ ਜਲਦੀ ਜਲਦੀ ਲਾਈਕ ਕਰੋ ਵੀਡੀਓ, ਮਤਲਬ ਅੱਧਿਆਂ ਤੋਂ ਵੀ ਘੱਟ ਬੱਚੇ ਨੇ ਹਜੇ ਵੀਡੀਓ ਲਾਈਕ ਕੀਤੀ ਆ ਤੇ ਅੱਧਿਆਂ ਤੋਂ ਜ਼ਿਆਦਾ ਬੱਚੇ ਹੋ ਚੁੱਕੇ ਨੇ। ਜਲਦੀ ਜਲਦੀ ਵੀਡੀਓ ਲਾਈਕ ਕਰਕੇ ਜਿਨ੍ਹਾਂ ਨੇ ਲਾਈਕ ਨਹੀਂ ਕੀਤੀ ਲਾਈਕ ਸ਼ਾਰਟ ਪਾ ਦਿਓ। ਫਿਰ ਆਪਾਂ ਇੱਧਰ ਆਉਂਦੇ ਹਾਂ। ਵੀਡੀਓ ਦਾ ਐਗਜ਼ਾਮ ਅਕਤੂਬਰ ਮੇ ਵੀ, ਅਕਤੂਬਰ ਦੇ ਲਾਸਟ ਜਾਂ ਨਵੰਬਰ ਦੇ ਸਟਾਰਟਿੰਗ 'ਚ ਇੱਥੋਂ ਤੱਕ ਹੋ ਸਕਦਾ। ਤੁਸੀਂ ਆਪਣੀ ਤਿਆਰੀ ਅਕਤੂਬਰ ਦੇ ਲਾਸਟ ਤੱਕ ਕੰਪਲੀਟ ਕਰ ਲਓ, ਵੇਟ ਨਾ ਕਰੋ ਪੇਪਰ ਦੀ। ਜਿਹੜੇ ਬੱਚਿਆਂ ਦੀ ਹੋ ਚੁੱਕੀ ਤਿਆਰੀ ਵੈਲ ਐਂਡ ਗੁੱਡ ਆ, ਜਿਹਨਾਂ ਦੀ ਨਹੀਂ ਹੋ ਚੁੱਕੀ ਉਹ ਜ਼ਰੂਰ ਕਰ ਲੈਣ ਆਪਣੀ ਤਿਆਰੀ ਕਦੋਂ ਤੱਕ, ਅਕਤੂਬਰ ਦੇ ਐਂਡ ਤੱਕ, ਕਿਉਂਕਿ ਉਦੋਂ ਬਾਅਦ ਫਿਰ ਆਪਾਂ ਰਿਵੀਜ਼ਨ 'ਤੇ ਫੋਕਸ ਕਰਾਂਗੇ। ਹਾਂਜੀ, ਕਹਿੰਦੇ ਆਰਟੀਕਲ 168 ਤੋਂ ਲੈ ਕੇ 212 ਤੱਕ ਪਾਰਟ 5-6 ਪਾਰਟ 6 ਜਿਹੜਾ ਉਹ ਗੱਲ ਕਰਦਾ ਸਟੇਟ ਲੈਜਿਸਲੇਚਰ ਦੀ। ਕੋਨਸਟੀਟਿਊਸ਼ਨ 'ਚ ਦੱਸਿਆ ਗਿਆ ਕੀ ਹੋਊਗਾ, ਉਹਦੀ ਕੰਪੋਜੀਸ਼ਨ ਕਿੰਨੀ ਹੋਊਗੀ, ਡਿਊਰੇਸ਼ਨ ਕਿੰਨਾ ਹੋਊਗਾ, ਆਫਿਸਰ ਕਿਹੜੇ ਹੋਣਗੇ, ਸਾਰਾ ਕੁਝ ਮੈਂਸ਼ਨ ਕੀਤਾ ਗਿਆ ਇਹਨਾਂ ਆਰਟੀਕਲਸ ਦੇ ਵਿੱਚ। ਆਰਟੀਕਲ ਨੰਬਰ ਜ਼ਰੂਰ ਯਾਦ ਕਰਿਓ 168 ਤੋਂ ਲੈ ਕੇ 212, ਅਤੇ ਪਾਰਟ ਨੰਬਰ ਯਾਦ ਹੋਣਾ ਚਾਹੀਦਾ 6 ਪਾਰਟ ਨੰਬਰ ਆ, ਇਹ ਵੀ ਬਹੁਤ ਹੀ ਜ਼ਰੂਰੀ ਆ ਜੀ, ਠੀਕ ਹੈ। ਇਦੋਂ ਬਾਅਦ ਬੱਚੇ 5 ਵਜੇ ਹੁੰਦੀ ਆ ਕਲਾਸ, ਇਦੋਂ ਬਾਅਦ 5 ਵਜੇ ਉਹ ਪੰਜਾਬ GK ਦੀ ਹੁੰਦੀ ਹੈ, ਅਤੇ ਹੁਣ 11 ਵਜੇ ਆਪਣੀ ਹੈਗੀ ਆ ਪੋਲਿਟੀ ਦੀ। ਹਾਂਜੀ ਹਾਂ, ਲਓ ਜੀ, ਆਰਗੇਨਾਈਜੇਸ਼ਨ ਆਫ ਦਾ ਸਟੇਟ ਲੈਜਿਸਲੇਚਰ, ਕਹਿੰਦੇ ਆਰਗੇਨਾਈਜੇਸ਼ਨ ਕਿਵੇਂ ਹੋਈ ਇਹਦੇ ਵਿੱਚ, ਦੇਖੋ ਮੈਂ ਦੱਸਦਾ ਇੱਕ ਵਾਰ ਮੈਂ ਡਾਇਗਰਾਮ ਦਿਖਾਉਣਾ ਤੁਹਾਨੂੰ, ਸਿੰਪਲ ਜਿਹਾ ਕਰਦਾ ਇਹ ਤਾਂ, ਚਲੋ ਲਿਖਿਆ ਆ ਲਓ ਜੀ, ਇੱਕ ਸਿੰਪਲ ਜਿਹੀ ਡਾਇਗਰਾਮ ਆ। ਕਹਿੰਦੇ ਸਟੇਟ ਦੇ ਵਿੱਚ ਸਭ ਤੋਂ ਟੋਪ 'ਤੇ ਗਵਰਨਰ ਹੁੰਦਾ, ਫਿਰ ਆਪਾਂ ਲੈਜਿਸਲੇਚਰ ਮਤਲਬ ਜਿਹੜੀ ਲੋਅ ਬਣਾਉਣ ਵਾਲੀ ਬੋਡੀ ਆ, ਮੈਂ ਦੱਸਿਆ ਸੀਗਾ, ਅਤੇ ਲੋਅ ਬਣਾਉਣ ਵਾਲੀ ਬੋਡੀ ਦੇ ਵਿੱਚ 2 ਪਾਰਟ ਹੋ ਸਕਦੇ ਆ, ਲੈਜਿਸਲੇਟਿਵ ਅਸੈਂਬਲੀ ਅਤੇ ਲੈਜਿਸਲੇਟਿਵ ਕੌਂਸਲ, 2 ਚੀਜ਼ਾਂ ਹੋ ਸਕਦੀਆਂ, ਆਪਾਂ ਪੜ੍ਹੀਆਂ ਸੀਗੀਆਂ। ਜਿਹਨੂੰ ਮੈਂ ਸੈਂਟਰ 'ਚ ਲੈ ਕੇ ਚੱਲਾਂ, ਸੈਂਟਰ 'ਚ ਕਿਵੇਂ ਹੋਊਗਾ, ਮੈਂ ਇੱਥੇ ਬਣਾ ਦੂੰਗਾ, ਸੈਂਟਰ 'ਚ ਪ੍ਰੈਜ਼ੀਡੈਂਟ ਹੋਊਗਾ ਭਾਈ ਇੱਥੇ, ਠੀਕ ਆ, ਕਿਉਂਕਿ ਮੈਂ ਨਾਲ ਨਾਲ ਸੈਂਟਰ ਦਾ ਵੀ ਰਿਵਾਈਜ਼ ਕਰਾ ਦੇਣਾ। ਉਦੋਂ ਥੱਲੇ ਫਿਰ ਲੈਜਿਸਲੇਚਰ ਹੀ ਹੋਊਗੀ, ਜਿਹਨੂੰ ਅਸੀਂ ਪਾਰਲੀਮੈਂਟ ਕਹਿ ਸਕਦੇ ਹਾਂ, ਲੈਜਿਸਲੇਚਰ, ਅਤੇ ਥੱਲੇ ਹੋਊਗਾ ਇੱਕ ਸਾਈਡ 'ਤੇ ਲੋਕ ਸਭਾ, ਅਤੇ ਦੂਜੀ ਸਾਈਡ 'ਤੇ ਰਾਜ ਸਭਾ। ਇਹ ਸੈਂਟਰ ਦਾ ਅਤੇ ਉਹ ਸਟੇਟ ਦਾ, ਹੁਣ ਦੇਖ ਲਓ ਕੀ ਕੰਪੈਰੀਜ਼ਨ ਆ ਦੋਨਾਂ ਦਾ, ਮਿਕਸ ਸੇਮ ਆ ਜੀ। ਰਮਨ ਪੰਜਾਬੀ 'ਚ ਕਰਾ ਰਿਹਾ ਮਹਾਰਾਜ, ਹੈਂ ਪੰਜਾਬੀ 'ਚ ਆ, ਮੈਂ ਉਰਦੂ ਤਾਂ ਮੈਨੂੰ ਆਉਂਦੀ ਵੀ ਨਹੀਂ, ਹੈਂ ਨਾ ਸੰਸਕ੍ਰਿਤ ਆਉਂਦੀ ਆ, ਕੋਈ ਨਹੀਂ ਰਜਿੰਦਰ, ਰਿਵੀਜ਼ਨ ਨਹੀਂ ਹੋਇਆ, ਦੁਬਾਰਾ ਦੇਖ ਲਿਓ, ਇੱਕ ਵਾਰ ਰਿਵੀਜ਼ਨ ਹੋ ਜੂਗਾ, ਇੱਕ ਵਾਰ ਜਿਹੜਾ ਆਪਣਾ ਹੋ ਚੁੱਕਾ ਉਹਨੂੰ ਦੁਬਾਰਾ ਸੁਣ ਲਿਓ, ਹੈ ਨਾ। ਹਾਂ, ਅਤੇ ਇਹ ਸੈਂਟਰ ਦਾ ਪ੍ਰੋਸੀਜਰ ਆ, ਆਪਣੇ ਸਟੇਟ ਦਾ ਆ, ਅਤੇ ਆਪਣੇ ਦੇਖੋ ਜਦੋਂ 2 ਹਾਊਸ ਹੁੰਦੇ ਨੂੰ ਆਪਾਂ ਕੀ ਕਹਿੰਦੇ ਹਾਂ, ਬਾਏ ਕੈਮਰਲ, ਜਦੋਂ 2 ਹਾਊਸ ਹੁੰਦੇ ਕੀ ਕਹਿੰਦੇ ਆ, ਬਾਏ ਕੈਮਰਲ, ਜਦੋਂ ਇੱਕ ਹੁੰਦਾ ਉਹਨੂੰ ਕਹਿੰਦੇ ਯੂਨੀ ਕੈਮਰਲ, ਇਹ ਵਰਡ ਯਾਦ ਰੱਖਿਓ, ਠੀਕ ਹੈ। ਜਦੋਂ ਇੱਕ ਹਾਊਸ ਆਊਗਾ ਯੂਨੀਕੈਮਰਲ, ਇੱਕ ਹਾਊਸ ਯੂਨੀਕੈਮਰਲ, ਅਤੇ ਜਦੋਂ 2 ਹੋਣਗੇ ਬਾਏ ਕੈਮਰਲ, ਠੀਕ ਆ, ਯੂਨੀ ਅਤੇ ਬਾਏ ਯਾਦ ਰੱਖਿਓ 1 ਅਤੇ 2 ਨੂੰ। ਹੁਣ ਪੰਜਾਬ ਵਿੱਚ ਕਿਹੜੇ ਕਿਹੜੇ ਹਾਊਸ ਆ, ਪੰਜਾਬ ਵਿੱਚ ਸਿਰਫ ਇੱਕੋ ਹਾਊਸ ਆ ਕਿਹੜਾ, ਲੈਜਿਸਲੇਟਿਵ ਅਸੈਂਬਲੀ ਹੀ ਆ, ਅਤੇ ਮਤਲਬ ਪੰਜਾਬ ਕੀ ਹੋ ਗਿਆ, ਯੂਨੀਕੈਮਰਲ ਹੋ ਗਿਆ। ਇੰਡੀਆ ਵਿੱਚ ਟੋਟਲ 28 ਸਟੇਟਾਂ ਆ, ਧਿਆਨ ਨਾਲ ਸੁਣੋ ਮੇਰੀ ਗੱਲ ਨੂੰ, ਇੰਡੀਆ ਵਿੱਚ ਟੋਟਲ 28 ਸਟੇਟਸ ਨੇ, ਉਹਨਾਂ ਵਿੱਚੋਂ 6 ਸਟੇਟਾਂ ਹੈਗੀਆਂ ਆ ਬਾਏ ਕੈਮਰਲ, ਅਤੇ 22 ਹੈਗੀਆਂ ਆ ਯੂਨੀਕੈਮਰਲ, ਜਿਹਨਾਂ ਵਿੱਚੋਂ ਪੰਜਾਬ ਵੀ ਇੱਕ ਆ ਯੂਨੀਕੈਮਰਲ, ਅਤੇ ਜਿਹੜੀਆਂ 6 ਆ ਉਹਨਾਂ ਵਿੱਚ 2 ਹਾਊਸ ਆ, ਅਤੇ ਜਿਹਨਾਂ ਵਿੱਚ 1 ਹਾਊਸ ਆ ਉਹਨੂੰ ਅਸੀਂ ਕੀ ਕਹਿੰਦੇ ਹਾਂ, ਯੂਨੀਕੈਮਰਲ, ਅਤੇ ਟੋਟਲ 22 ਹੈਗੀਆਂ ਯੂਨੀਕੈਮਰਲ, 6 ਹੈਗੀਆਂ ਬਾਏ ਕੈਮਰਲ। ਲੇਕਿਨ ਜਿਹੜੀ ਸੈਂਟਰ ਗੌਰਮੈਂਟ ਆ ਅਤੇ ਪਾਰਲੀਮੈਂਟ ਸਾਡਾ ਬਾਏ ਕੈਮਰਲ ਹੀ ਆ, ਕਿਉਂਕਿ ਉੱਥੇ 2 ਹਾਊਸ ਆ, ਉੱਥੇ 1 ਹਾਊਸ ਨਹੀਂ ਹੈਗਾ, ਦੋਨੋਂ ਹੀ ਆ ਜੀ। ਅਤੇ ਜੇ ਮੈਨੂੰ ਕੰਪੈਰੀਜ਼ਨ ਕਰਾਂ, ਜਿਹੜਾ ਲੈਜਿਸਲੇਟਿਵ ਅਸੈਂਬਲੀ ਹੁੰਦੀ ਆ ਉਹ ਲਗਭਗ ਲੋਕ ਸਭਾ ਦੇ ਬਰਾਬਰ ਹੁੰਦੀ ਆ, ਅਤੇ ਲੈਜਿਸਲੇਟਿਵ ਕੌਂਸਲ ਹੁੰਦੀ ਆ ਰਾਜ ਸਭਾ ਦੇ ਬਰਾਬਰ। ਮੈਂ ਸਾਈਡ 'ਤੇ ਹੋ ਰਿਹਾ, ਇੱਕ ਵਾਰ ਫੋਟੋ ਨੂੰ ਧਿਆਨ ਨਾਲ ਦੇਖ ਲਿਓ, ਲੈਜਿਸਲੇਟਿਵ ਅਸੈਂਬਲੀ ਇਜ਼ ਇਕੁਅਲ ਟੂ ਲੋਕ ਸਭਾ, ਅਤੇ ਲੈਜਿਸਲੇਟਿਵ ਕੌਂਸਲ ਇਜ਼ ਇਕੁਅਲ ਟੂ ਰਾਜ ਸਭਾ, ਇਹ ਆਪਾਂ ਯਾਦ ਰੱਖਣੀ ਆ ਚੀਜ਼। ਅਤੇ ਜਿਹੜੀਆਂ 6 ਆਪਣੇ ਕੋਲ ਹੈਗੀਆਂ ਕਿਹੜੀਆਂ, ਯੂਨੀਕੈਮਰਲ, ਉਹਨਾਂ ਦੇ ਨਾਮ ਨੋਟ ਕਰ ਲਓ ਕਿਹੜੇ ਕਿਹੜੇ ਆ, ਸੋਰੀ ਬਾਏ ਕੈਮਰਲ ਨੋਟ ਯੂਨੀਕੈਮਰਲ, 6 ਆਪਣੇ ਕੋਲ ਹੈਗੀਆਂ ਬਾਏ ਕੈਮਰਲ, ਕਿਹੜੀਆਂ ਕਿਹੜੀਆਂ ਨੇ, ਆਂਧਰਾ ਪ੍ਰਦੇਸ਼, ਤੇਲੰਗਾਨਾ, ਉੱਤਰ ਪ੍ਰਦੇਸ਼, ਬਿਹਾਰ, ਮਹਾਰਾਸ਼ਟਰ ਅਤੇ ਕਰਨਾਟਕਾ।
ਮੈਨੂੰ ਲੱਗਦਾ ਇਹਨਾਂ ਨੇ ਔਖਾ ਦੱਸਿਆ, ਮੈਂ ਤੁਹਾਨੂੰ ਸੌਖਾ ਕਿਵੇਂ ਦੱਸੂਗਾ, ਇੰਡੀਆ ਦਾ ਬਣਾ ਲਓ ਮੈਪ, ਕਿਉਂਕਿ ਮੈਪ ਇਸ ਦਾ ਸਭ ਤੋਂ ਘੈਂਟ ਆ। ਜਿੰਨੀ ਜਲਦੀ ਮਾੜਾ ਜਿਹਾ ਬਣਦਾ ਆਪਾਂ ਬਣਾ ਲਈਏ, ਜ਼ਿਆਦਾ ਮੈਂ ਡਿਟੇਲ 'ਚ ਨਹੀਂ ਬਣਾਊਂਗਾ। ਠੀਕ ਹੈ, ਲਓ ਜੀ ਬਣ ਗਿਆ ਇੰਡੀਆ ਦਾ ਮੈਪ। ਇੱਕ ਤਾਂ ਹੈਗੀ ਯੂਪੀ ਇੱਥੇ, ਲਓ ਜੀ ਇਹ ਹੈਗੀ ਆ, ਦੂਜੀ ਬਿਹਾਰ ਇੱਥੇ ਹੈਗੀ ਆ, ਤੀਜੀ ਮਹਾਰਾਸ਼ਟਰਾ ਇੱਥੇ ਹੈਗੀ ਆ, ਚੌਥੀ ਤੇਲੰਗਾਨਾ ਇੱਥੇ ਹੈਗੀ ਆ, ਪੰਜਵੀਂ ਕਰਨਾਟਕਾ ਇੱਥੇ ਹੈਗੀ ਆ, ਅਤੇ ਛੇਵੀਂ ਆਂਧਰਾ ਪ੍ਰਦੇਸ਼ ਇੱਥੇ ਹੈਗੀ ਆ। ਇਹ ਟੋਟਲ 6 ਸਟੇਟਾਂ ਆ ਜਿਨ੍ਹਾਂ ਵਿੱਚ 2 ਹਾਊਸ ਨੇ, ਜਿਨ੍ਹਾਂ ਨੂੰ ਅਸੀਂ ਕੀ ਕਹਿੰਦੇ ਹਾਂ, ਬਾਏ ਕੈਮਰਲ। ਹਾਂਜੀ ਦੇਖੋ ਯਾਦ ਹੋ ਗਿਆ ਕਿ ਨਹੀਂ, ਡਾਇਗਰਾਮ ਦੇਖ ਕੇ ਰੱਟਾ ਲਾਉਣ ਦੀ ਲੋੜ ਹੀ ਨਹੀਂ ਹੈਗੀ। ਜੇ ਹੋ ਸਕੇ ਮੈਪ ਨੂੰ ਧਿਆਨ 'ਚ ਰੱਖਿਓ, ਜੇ ਵਧੀਆ ਲੱਗਿਆ ਨਾ, ਹਾਂ ਵੀ ਹਾਂ ਘੈਂਟ ਆ ਵੀ ਮੈਪ ਤਰੀਕਾ ਵਧੀਆ, ਤਾਂ ਥੰਮਸ ਅਪ ਕਰ ਦਿਓ ਮੈਨੂੰ ਗਰੁੱਪ ਥੱਲੇ ਚੈਟਿੰਗ ਦੇ ਵਿੱਚ ਕਿ ਹਾਂਜੀ ਸਰ ਓਕੇ ਆ ਜੀ। ਇੱਕ ਵਾਰ ਥੰਮਸ ਅਪ ਕਰ ਦਿਓ ਕਿ ਸਰ ਓਕੇ ਘੈਂਟ ਆ, ਠੀਕ ਆ, ਇੱਕ ਵਾਰ ਐਂ ਕਰ ਦਿਓ ਕਿ ਸਰ ਓਕੇ ਜਮਾ, ਦੱਸ ਦਿਓ ਘੈਂਟ ਲੱਗਾ ਇਹ ਤਰੀਕਾ। ਕਿਉਂਕਿ ਵੈਸੇ ਇਹਨਾਂ ਨੇ ਦੇਖੋ ਰੱਟਾ ਜਿਹਾ ਲਾਉਣਾ ਪੈਣਾ ਕਿ ਹਾਂ ਕਿਹੜੀ ਕਿਹੜੀ ਆ, ਆਹ ਫੋਟੋ ਦੇਖ ਲਓ ਇੱਥੇ ਫਿੱਟ ਕਰ ਲਓ ਫੋਟੋ ਨੂੰ, ਅੱਖਾਂ ਨਾਲ ਤਸਵੀਰ ਖਿੱਚ ਲਓ, ਦਿਮਾਗ 'ਚ ਰੱਖ ਲਓ, ਕਦੇ ਵੀ ਨਹੀਂ ਭੁੱਲੂਗੀ। ਠੀਕ ਹੈ, ਚੱਲੀਏ ਜੀ ਇੱਦੇ। ਵਾਈਫਾਈ ਲਗਾਉਣਾ ਪੈਣਾ, ਲਾ ਲਓ ਜੀ ਲਾ ਲਓ ਵਾਈਫਾਈ, ਵਧੀਆ ਵਾਈਫਾਈ ਤਾਂ ਚੰਗੀ ਚੀਜ਼ ਲਾਉਣੀ ਚਾਹੀਦੀ ਆ। ਠੀਕ ਆ, ਚਲੋ ਨੈਕਸਟ ਚੱਲਦੇ ਹਾਂ। ਕਰਨ ਦੱਸਦਾ ਸਾਰਾ ਕੁਝ ਦੱਸਦਾ, ਪੂਰੀ ਘੈਂਟ ਆਪਾਂ ਤਰੀਕੇ ਨਾਲ ਦੱਸਾਂਗੇ। ਠੀਕ, ਚਲੋ ਜੀ ਫਿਰ ਨੈਕਸਟ ਚੱਲਦੇ ਹਾਂ ਆਪਾਂ। ਆ ਰਹੀ ਆਪਾਂ ਫੋਟੋ ਦੇਖ ਚੁੱਕੇ ਹਾਂ, ਬਹੁਤ ਵਧੀਆ ਤਰੀਕੇ ਨਾਲ ਆਪਾਂ ਪੜ੍ਹ ਚੁੱਕੇ ਹਾਂ। ਨੈਕਸਟ ਆਪਣੇ ਕੋਲ ਹੈਗਾ, ਲਓ ਜੀ ਹਾਂਜੀ, ਕਹਿੰਦੇ ਹੁਣ ਪੰਜਾਬ 'ਚ ਇੱਕ ਹਾਊਸ ਆ, ਯੂਪੀ 'ਚ 2 ਆ, ਇੱਦਾਂ ਦਾ ਕੀ ਹੋ ਗਿਆ, ਇਹ ਪਾਵਰ ਕਿਹਦੇ ਕੋਲ ਆ, ਕੌਣ ਇੱਦਾਂ ਕਰ ਸਕਦਾ, ਪ੍ਰੋਸੀਜਰ ਕੀ ਆ, ਉਹ ਸਾਰੀਆਂ ਗੱਲਾਂ ਆਪਾਂ ਸਮਝਾਂਗੇ ਅੱਜ, ਸਾਰੀਆਂ ਗੱਲਾਂ ਆਪਾਂ ਸਮਝਾਂਗੇ ਅੱਜ ਵੀ ਇਹ ਕੀ ਤਰੀਕਾ ਆ, ਕਿੱਦਾਂ ਇੱਦਾਂ ਹੋ ਸਕਦੀ ਆ, ਉਹ ਸਾਰੀਆਂ ਚੀਜ਼ਾਂ ਆਪਾਂ ਦੇਖਾਂਗੇ। ਕਹਿੰਦੇ ਜਿਹੜੀ ਇਹ ਪਾਵਰ ਆ, ਠੀਕ ਹੈ, ਹਾਂ ਵੀ ਸਾਡੇ ਕਿਉਂ ਨਹੀਂ ਹੈਗਾ, ਕੌਂਸਟੀਟਿਊਸ਼ਨ ਨੇ ਜਿਹੜੀ ਇਹ ਪਾਵਰ ਆ ਕਿਹੜੀ ਭਾਈ ਕਿਸੇ ਸਟੇਟ ਨੂੰ ਕੌਂਸਲ ਦੇਣ ਦੀ। ਦੇਖੋ ਜਿਹੜੀ ਲੈਜਿਸਲੇਟਿਵ ਅਸੈਂਬਲੀ ਆ ਨਾ, ਕੀ ਆ, ਲੈਜਿਸਲੇਟਿਵ ਅਸੈਂਬਲੀ, ਇਹ ਯਾਦ ਕਿਵੇਂ ਰੱਖਣੀ ਆ, ਇਹਦੇ ਮੂਹਰੇ ਐਮ ਲਗਾ ਦਿਓ ਅਤੇ ਕੀ ਬਣ ਗਿਆ, MLA। ਹੁਣ ਆਹ ਐਲ ਹੋ ਗਿਆ, ਆਹ ਐਮ ਹੋ ਗਿਆ, ਅਤੇ ਐਮ ਮੂਹਰੇ ਐਲ ਹੋ ਗਿਆ, ਇਹ ਹੋ ਗਿਆ, ਐਮ ਆਪਾਂ ਮੂਹਰੇ ਲਾਤਾ MLA। MLA ਤਾਂ ਹਰੇਕ ਸਟੇਟ 'ਚ ਮਿਲਣਗੇ, ਕੋਈ ਇੱਦਾਂ ਦੀ ਸਟੇਟ ਨਹੀਂ ਹੋਊਗੀ ਜਿੱਥੇ MLA ਨਹੀਂ ਹੋਣਗੇ, ਕਿਉਂਕਿ ਜੇ MLA ਵਾਲੀ ਆਪਾਂ ਸਟੇਟ ਹੀ ਕੱਟਦੀ ਫਿਰ ਉਹਦੇ ਵਿੱਚ ਸਰਕਾਰ ਕਿਵੇਂ ਕੰਮ ਕਰੂਗੀ। ਅਤੇ ਜਿਹੜਾ ਕੌਂਸਲ ਹੁੰਦਾ ਉਹਨੂੰ ਅਸੀਂ ਕੀ ਕਹਿੰਦੇ ਹਾਂ, ਮੈਂਬਰ ਆਫ ਲੈਜਿਸਲੇਟਿਵ ਕੌਂਸਲ MLC, ਉਹ ਆਪਣੇ ਨਹੀਂ ਹੈਗੇ। ਕਹਿੰਦੇ ਜਿਹੜਾ MLC ਆ, ਇਹ ਜਿਹੜਾ ਹਾਊਸ ਆ, ਇਹਨੂੰ ਖਤਮ ਕਰਨ ਦੀ, ਹਾਂ ਵਿਧਾਨ ਪਰਿਸ਼ਦ ਇਹਨੂੰ ਆਪਾਂ ਕਹਿੰਦੇ, ਠੀਕ ਆ, ਸ਼ਾਬਾਸ਼, ਵਿਧਾਨ ਪਰਿਸ਼ਦ ਕਹਿੰਦੇ ਜਿਹੜੀ MLC ਜਾਂ ਵਿਧਾਨ ਪਰਿਸ਼ਦ ਨੂੰ ਬਣਾਉਣ ਦੀ ਪਾਵਰ ਅਤੇ ਉਹਨੂੰ ਖਤਮ ਕਰਨ ਦੀ ਪਾਵਰ ਕਿਹਦੇ ਕੋਲ ਆ, ਉਹ ਹੈਗੀ ਭਾਈ ਪਾਰਲੀਮੈਂਟ ਦੇ ਕੋਲ ਪਾਵਰ। ਕਾਹਦੀ ਉਹਨੂੰ ਐਬੋਲਿਸ਼ ਕਰਨ ਦੀ ਮਤਲਬ ਖਤਮ ਕਰਨ ਦੀ, ਅਤੇ ਉਹਨੂੰ ਕ੍ਰੀਏਟ ਕਰਨ ਦੀ ਮਤਲਬ ਬਣਾਉਣ ਦੀ, ਇਹ ਕਿਹਦੇ ਕੋਲ ਪਾਵਰ ਆ ਜੀ, ਯਾਦ ਰੱਖਿਓ ਪਾਰਲੀਮੈਂਟ ਦੇ ਕੋਲ ਪਾਵਰ ਆ। ਅਤੇ ਪਾਰਲੀਮੈਂਟ ਕਦੋਂ ਕਰੂਗਾ ਇਹ ਕੰਮ, ਕਿ ਪਾਰਲੀਮੈਂਟ ਆਪਦੀ ਮਰਜ਼ੀ ਨਾਲ ਜਿਹਦਾ ਜੀ ਕੀਤਾ, ਹੁਣ ਪਾਰਲੀਮੈਂਟ ਦਾ ਜੀ ਨਹੀਂ ਕਰਦਾ ਪੰਜਾਬ 'ਚ ਬਣਾਵੇ, ਕਹਿੰਦੇ ਨਹੀਂ, ਜਿੰਨਾ ਚਿਰ ਉਹ ਸਟੇਟ ਜਿਹੜੀ ਕੰਸਰਨ ਸਟੇਟ ਆ ਉਹ ਇੱਕ ਰੈਜ਼ੋਲੂਸ਼ਨ ਪਾਸ ਨਹੀਂ ਕਰਦੀ ਵਿਦ ਸਪੈਸ਼ਲ ਮੈਜੋਰਿਟੀ, ਜਿਵੇਂ ਫੋਰ ਐਗਜ਼ਾਮਪਲ, ਠੀਕ ਆ, ਹੁਣ ਪੰਜਾਬ 'ਚ ਨਹੀਂ ਹੈਗੀ MLC ਨਹੀਂ ਹੈਗੀ, ਪੰਜਾਬ ਵਾਲੇ ਵਿਦ ਸਪੈਸ਼ਲ ਮੈਜੋਰਿਟੀ ਜੇ ਪਾਸ ਕਰ ਦੇਣ ਕਿ ਸਾਨੂੰ ਚਾਹੀਦੀ ਆ, ਪਹਿਲਾਂ ਪੰਜਾਬ ਸਟਾਰਟ ਪਾਸ ਕਰੂਗਾ, ਫਿਰ ਸਟੇਟ ਤੋਂ ਬਾਅਦ ਜਾਊਗੀ ਗੱਲ ਪਾਰਲੀਮੈਂਟ ਦੇ ਕੋਲ, ਫਿਰ ਪਾਰਲੀਮੈਂਟ ਇੱਕ ਉਹੀ ਰੈਜ਼ੋਲੂਸ਼ਨ ਨੂੰ ਪਾਸ ਕਰੂਗਾ ਵਿਦ ਸਿੰਪਲ ਮੈਜੋਰਿਟੀ। ਇਹ ਮੈਜੋਰਿਟੀਆਂ ਭਾਈ ਯਾਦ ਰੱਖਿਓ, ਸਿੰਪਲ ਮੈਜੋਰਿਟੀ, ਠੀਕ ਆ ਜੀ, ਵਿਦ ਸਿੰਪਲ ਮੈਜੋਰਿਟੀ। ਤਾਂ ਜਦੋਂ ਇਹ ਸਾਰਾ ਪ੍ਰੋਸੀਜਰ ਹੋ ਗਿਆ ਤਾਂ ਮਤਲਬ ਸਟੇਟ ਦੇ ਵਿੱਚ ਬਣ ਵੀ ਸਕਦੀ ਆ ਅਤੇ ਖਤਮ ਵੀ ਹੋ ਸਕਦੀ ਆ, ਪ੍ਰੋਸੀਜਰ ਸੇਮ ਹੀ ਰਹਿਣਾ। ਬਣਾਉਣ ਦੇ ਲਈ ਵੀ ਪਹਿਲਾਂ ਸਟੇਟ ਨੂੰ ਇੱਕ ਰੈਜ਼ੋਲੂਸ਼ਨ ਪਾਸ ਕਰਨਾ ਪੈਣਾ ਵਿਦ ਸਪੈਸ਼ਲ ਮੈਜੋਰਿਟੀ, ਅਤੇ ਖਤਮ ਕਰਨ ਦੇ ਲਈ ਵੀ ਹੀ ਪਾਸ ਕਰਨਾ ਪੈਣਾ ਸਟੇਟ ਨੂੰ ਪਹਿਲਾਂ, ਉਦੋਂ ਬਾਅਦ ਪਾਰਲੀਮੈਂਟ ਕੋਲ ਜਾਊਗਾ, ਅਤੇ ਪਾਰਲੀਮੈਂਟ ਵਿਦ ਸਿੰਪਲ ਮੈਜੋਰਿਟੀ, ਸਟੇਟ ਵਾਲੇ ਸਪੈਸ਼ਲ ਮੈਜੋਰਿਟੀ। ਉਮੀਦ ਆ ਕੰਸੈਪਟ ਕਲੀਅਰ ਹੋਣਗੇ, ਕਲੀਅਰ ਆ ਤਾਂ ਮੈਨੂੰ ਇੱਕ ਵਾਰ ਦੱਸ ਦਿਓ, ਥੰਮਸ ਅਪ ਦਾ ਸਾਈਨ ਕਰ ਦਿਓ, ਆਪਾਂ ਬਣਾ ਵੀ ਦਿੱਤੀ ਅਤੇ ਖਤਮ ਵੀ ਕਰ ਦਿੱਤੀ। ਕਿਸੇ ਨੂੰ ਡਾਊਟ ਹੋਵੇ ਕਿ ਕਿਵੇਂ ਅਸੈਂਬਲੀ ਜਿਹੜੀ ਆ ਉਹ
हैल्प करती है जां रोल प्ले करती है कौंसल दे बनन ते खत्म होने दे विच विधान सभा किवें अपनी भूमिका निभाउंदी है विधान परिषद नूं बनाउण ते उहनूं खत्म करन दे विच किसे नूं कोई डाउट होवे जे डाउट नहीं हैगा तां कमेंट बॉक्स दे विच थम्स अप दा साइन कर दो ते भाई वीडियो भी लाइक कर दो। हाँ जी क्लीयर है ना अपनी क्लास इक्को ही मोटिव आ ऑल क्लीयर अपनी क्लास का की मोटिव आ आओ तो ऑल क्लीयर करके जाओ ठीक। गुरचरण जिहड़ी स्टेट आ बच्चे वह स्पैशल मेजोरिटी ना पास करूगी उही रेजोल्यूशन ਅਤੇ ਪਾਰਲੀਮੈਂਟ ਸਿੰਪਲ ਮੈਜੋਰਟੀ ਨਾਲ ਮੈਂ ਇੱਕ ਵਾਰ ਹੋਰ ਇਹਨੂੰ ਈਜ਼ੀਲੀ ਤੁਹਾਨੂੰ ਸਮਝਾਉਣਾ ਆਪਣੀ ਦੇਸੀ ਭਾਸ਼ਾ ਵਿੱਚ ਕੀ ਆ। ਮੰਨ ਲਓ ਪੰਜਾਬ ਵਾਲੇ ਕਹਿੰਦੇ ਕਿ ਅਸੀਂ ਕੌਂਸਲ ਬਣਾਉਣੀ ਆ ਪੰਜਾਬ ਵਾਲੇ ਕੀ ਕਹਿੰਦੇ ਆ ਮੰਨ ਲਓ ਪੰਜਾਬ ਵਾਲੇ ਕਹਿੰਦੇ ਆ ਕਿ ਆਪਾਂ ਜੀ ਲੈਜਿਸਲੇਟਿਵ ਕੌਂਸਲ ਬਣਾਉਣੀ ਆ ਇੱਕ ਐਕਟ ਲੈ ਕੇ ਆਉਣਗੇ ਉੱਤੇ ਲਿਖਿਆ ਹੋਗਾ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਜਾਂ ਪੂਰਾ ਪੰਜਾਬ ਇਹ ਚਾਹੁੰਦਾ ਹਾਂ ਕਿ ਸਾਡੇ ਇੱਥੇ ਅਸੈਂਬਲੀ ਹੋਵੇ ਤਾਂ ਇਹ ਬਿੱਲ ਪੰਜਾਬ ਦੀ ਲੈਜਿਸਲੇਟਿਵ ਅਸੈਂਬਲੀ ਵਿੱਚ ਸਪੈਸ਼ਲ ਮੈਜੋਰਟੀ ਨਾਲ ਪਾਸ ਹੋਊਗਾ ਜੀ। हो गया जी पास पास होने तो बाद उस तो बाद ये जाऊगा पार्लीमेंट दे कोल लो जी पार्लीमेंट को भेज दिता तो पार्लीमेंट इनू पास करूगा विद सिंपल मजोरिटी ये बिल नू ते जोने पास करता तो मतलब यह बन गया लो जी डन हो गया। ओके ते हुण सिंपल मजोरिटी की हुंदी आ स्पैशल मजोरिटी की हुंदी आ पिछली क्लास देख लियो बहुत वधिया एक्सप्लेन किया सीगा उम्मीद है तुम पिछलियां क्लासा देखिया होंगे जिन्हें नहीं देखिया भाई जाके रिकॉर्डड क्लासा देखो बहुत ही घैंट तरीके एक्सप्लेन किया गया बहुत वधिया जी ठीक है। हाँ सिंपल मेजोरिटी की होंगी है स्पैशल मेजोरिटी बच्चे की होंगी मैं दस्या क्लासा में जरूर जाके देखो तो टाइटल ही आ टाइप ऑफ मेजोरिटी है ना। चलो आ सेम जरा मैं प्रोसीजर समझाता उही गल ठीक है सेम प्रोसीजर जो मैं समझाया उ इतने लिखा हुआ ਆਪਾਂ ਸਿੰਪਲ ਦੱਸਤਾ ਇਹਨਾਂ ਨੇ ਟੂ ਥਰਡ ਮੈਜੋਰਟੀ ਵਗੈਰਾ ਮੈਂਸ਼ਨ ਕੀਤੀ ਆ ਅਤੇ ਟੂ ਥਰਡ ਮੈਜੋਰਟੀ ਮੈਂ ਆਲਰੇਡੀ ਸਮਝਾ ਚੁੱਕਾ ਕੀ ਹੁੰਦੀ ਆ ਸਿੰਪਲ ਅਤੇ ਸਪੈਸ਼ਲ ਘੈਂਟ ਆ ਨਾ ਸਵਾਦ ਆ ਰਿਹਾ ਪੜ੍ਹਨ ਦਾ ਦੱਸ ਦਿਓ ਇੱਕ ਵਾਰ ਮੈਨੂੰ ਨਜ਼ਾਰਾ ਆ ਰਿਹਾ ਕਿ ਨਹੀਂ ਆ ਰਿਹਾ ਜੇ ਪੂਰਾ ਘੈਂਟ ਲੱਗ ਰਿਹਾ ਤਾਂ ਫਿਰ ਇੱਕ ਵਾਰ ਐਂ ਖੁਸ਼ ਜਿਹਾ ਹੋ ਜਾਓ ਸਾਰੇ ਥੰਮਸ ਅਪ ਕਰ ਦਿਓ ਕਿ ਸਰ ਓਕੇ ਆ ਜਮ੍ਹਾਂ ਨਜ਼ਾਰਾ ਆ ਫਿਰ ਆਪਾਂ ਅੱਗੇ ਚੱਲਦੇ ਹਾਂ। ਪ੍ਰੀਵੀਅਸ ਈਅਰ ਦੇ ਪੇਪਰ ਗੂਗਲ 'ਤੇ ਸਰਚ ਕਰ ਲਿਓ ਮਹਾਰਾਜ ਹਾਂਜੀ ਗੂਗਲ 'ਤੇ ਸਰਚ ਕਰ ਲਿਓ ਮਿਲ ਜਾਣਗੇ ਠੀਕ ਹੈ। ਚਲੋ ਫਿਰ ਨੈਕਸਟ ਹੈਗਾ ਆਪਣੇ ਕੋਲ ਲਓ ਜੀ ਕੰਪੋਜੀਸ਼ਨ ਆਫ ਟੂ ਹਾਊਸ ਕਹਿੰਦੇ ਕੰਪੋਜੀਸ਼ਨ ਕਿੰਨੀ ਆ ਕਿਹੜੇ ਕਿਹੜੇ ਹਾਊਸ ਦੀ ਕਿੰਨੀ ਆ ਕੰਪੋਜੀਸ਼ਨ ਹਾਂਜੀ ਹਾਂਜੀ ਵਾਈਟੀ ਦੇਖੋ ਇੱਕ ਗੱਲ ਹੋਰ ਮੇਰੀ ਸੁਣੋ ਧਿਆਨ 'ਤੇ ਠੀਕ ਹੈ ਜਿਹੜੇ ਬੱਚੇ ਨੂੰ ਮਜੋਰਿਟੀ ਦਾ ਕੋਈ ਚੱਕਰ ਹੈਗਾ ਆ ਭਾਈ ਪਿਛਲੀਆਂ ਕਲਾਸਾਂ ਦੇਖੋ ਘੈਂਟ ਆ ਕੰਮ ਆਪਣਾ ਕੰਮ ਠੀਕ ਹੈ ਜਾਓ ਇੱਕ ਵਾਰ ਜ਼ਰੂਰ ਇੱਕ ਵਾਰ ਦੇਖਿਓ ਕੱਲੀ ਕੱਲੀ ਗੱਲ ਕਲੀਅਰ ਕੀਤੀ ਆ ਮਜੋਰਿਟੀ ਕੀ ਹੁੰਦੀ ਆ ਆਰਟੀਕਲ 368 ਕੀ ਆ ਇੰਨਾ ਕਲੈਰਿਟੀ ਨਾਲ ਸਮਝਾਇਆ ਕਿ ਇੱਕ ਵਾਰ ਕਲਾਸ ਲਾ ਲਈ ਤਾਂ ਸਾਰੀ ਉਮਰ ਨਹੀਂ ਭੁੱਲੋਗੇ ਇਹ ਤੁਹਾਨੂੰ ਪਤਾ ਹੀ ਹੈ ਫਿਰ ਆਪਣਾ ਤਾਂ ਕਰਕੇ ਕਿਹਾ ਜਾਓ ਪੜ੍ਹੋ ਅਤੇ ਸਮਝੋ ਪੂਰਾ ਘੈਂਟ ਆ ਕੰਮ ਹੈ ਨਾ। ਰੋਹਿਤ ਘੱਟ ਆ ਲਾਈਕ ਕੋਈ ਨਹੀਂ ਕਰਦੇ ਨੇ ਸਿਆਣੇ ਆ ਇਹਨਾਂ ਨੇ ਕਰਦੇ ਨੇ ਜਾਣ ਲੱਗਿਆ ਨੇ ਹੈ ਨਾ। ਹਾਂ ਚਲੋ ਹੁਣ ਆਪਣੇ ਕੋਲ ਹੈਗਾ ਜੀ ਕੰਪੋਜੀਸ਼ਨ ਦਾ ਟੂ ਹਾਊਸਿਸ ਪਹਿਲਾ ਹੈਗਾ ਆਪਣੇ ਕੋਲ ਲੈਜਿਸਲੇਟਿਵ ਅਸੈਂਬਲੀ ਮਤਲਬ ਵਿਧਾਨ ਸਭਾ ਜਿਹਨਾਂ ਨੂੰ ਭਾਈ ਥੋੜ੍ਹੀ ਬਹੁਤ ਹੈਗੀ ਆ ਪੰਜਾਬੀ ਅੰਗਰੇਜ਼ੀ ਦੀ ਲਿਖ ਲਿਆ ਕਰੋ ਨਾਲ ਦੀ ਨਾਲ ਵਿਧਾਨ ਸਭਾ ਕਹਿੰਦੇ ਜਿਹੜੀ ਦੇਖੋ ਜਿਵੇਂ ਸੈਂਟਰ ਦੀ ਗੱਲ ਸੀਗੀ ਸੈਂਟਰ 'ਚ ਕਿੰਨੀ ਸੀਗੀ ਸੈਂਟਰ 'ਚ ਆਪਣੇ ਕੋਲ ਉਹੀ ਸੀਗਾ 552 ਫਿਕਸ ਸੀਗੇ 545 ਆਪਣੇ ਕੋਲ ਹੈਗੇ ਆ ਲੇਕਿਨ ਜੇ ਤੁਸੀਂ ਦੇਖੋ ਪੰਜਾਬ ਵਿੱਚ ਕਿੰਨੇ ਐੱਮ ਐੱਲ ਏ ਆ ਪੰਜਾਬ ਵਿੱਚ 117 ਹਰਿਆਣੇ ਵਿੱਚ 90 ਐੱਮ ਐੱਲ ਏ ਆ ਯੂਪੀ 'ਚ ਦੇਖੋ 403 ਐੱਮ ਐੱਲ ਏ ਆ ਠੀਕ ਆ ਮਤਲਬ ਅਲੱਗ ਅਲੱਗ ਸਟੇਟਾਂ ਵਿੱਚ ਅਲੱਗ ਅਲੱਗ ਐੱਮ ਐੱਲ ਏ ਹੈਗੇ ਫਿਰ ਮੈਨੂੰ ਲੱਗਦਾ ਕਿ ਕਿੰਨੇ ਕੁ ਹੋ ਸਕਦੇ ਆ ਵੱਧ ਤੋਂ ਵੱਧ ਅਤੇ ਘੱਟ ਤੋਂ ਘੱਟ ਕਿੰਨੇ ਹੋ ਸਕਦੇ ਆ ਉਹ ਆਪਣੇ ਕੋਲ ਹੈਗਾ ਕਹਿੰਦੇ ਘੱਟ ਤੋਂ ਘੱਟ 60 ਹੋ ਸਕਦੇ ਆ ਅਤੇ ਵੱਧ ਤੋਂ ਵੱਧ 500 ਹੋ ਸਕਦੇ ਆ ਅਤੇ ਡਿਪੈਂਡ ਕਰਤੇ ਕਰੂਗਾ ਪਾਪੂਲੇਸ਼ਨ 'ਤੇ ਜਿੰਨੀ ਜ਼ਿਆਦਾ ਪਾਪੂਲੇਸ਼ਨ ਉਨੇ ਨੰਬਰ ਵੱਧ ਜਾਣੇ ਆ ਜਿੰਨੀ ਘੱਟ ਪਾਪੂਲੇਸ਼ਨ ਉਨੇ ਨੰਬਰ ਘੱਟ ਜਾਣੇ ਹੁਣ ਯੂਪੀ ਵਾਲਿਆਂ ਦਾ ਤੁਹਾਨੂੰ ਪਤਾ ਹੀ ਆ ਯੂਪੀ ਵਾਲਿਆਂ ਦਾ ਅਪਲਾਈ ਹੋਈ ਪੂਰੀ ਲੈਣ ਉੱਥੇ ਹੈ ਨਾ ਹਾਂ ਅਤੇ ਯੂਪੀ ਵਾਲਿਆਂ ਨੇ ਲੈਣ ਲਾਈ ਆ ਤਾਂ ਕਰਕੇ ਉੱਥੇ 403 ਆ ਅਤੇ ਆਪਣੇ ਹਜੇ ਥੋੜ੍ਹੇ ਘੱਟ ਆ ਤਾਂ ਕਰਕੇ ਆਪਣੇ ਕਿੰਨੇ ਹੈਗੇ ਆ 117 60 ਤੋਂ ਘੱਟ ਹੋ ਸਕਦੀਆਂ ਆ ਠੀਕ ਆ ਹੁਣ ਬੱਚੇ ਪੁੱਛ ਰਹੇ ਕਿ ਸਰ 60 ਤੋਂ ਘੱਟ ਨਹੀਂ ਹੋ ਸਕਦੀਆਂ ਹੋ ਸਕਦੀਆਂ ਕੁਛ ਇੱਦਾਂ ਦੀਆਂ ਸਟੇਟ ਵੀ ਨੇ ਜਿੱਥੇ 60 ਤੋਂ ਵੀ ਘੱਟ ਹੋ ਸਕਦੀਆਂ ਨੇ ਅਤੇ 60 ਤੋਂ ਘੱਟ ਕਿਹੜੀਆਂ ਨੇ ਇੱਕ ਕਹਿੰਦੇ ਹੈਗੀ ਜੀ ਗੋਆ
ਉੱਥੇ ਸਭ ਤੋਂ ਘੱਟ ਸੀਟਾਂ 30 ਆ, ਯਾਦ ਰੱਖਿਓ ਭਾਈ। ਗੋਆ ਦੇ ਵਿੱਚ ਸਭ ਤੋਂ ਘੱਟ ਕਿੰਨੀਆਂ 30 ਆ, ਮਿਜ਼ੋਰਮ 'ਚ 40 ਆ ਅਤੇ ਨਾਗਾਲੈਂਡ 'ਚ 46 ਆ, 46 ਆ। ਇਹ ਤਿੰਨ ਜ਼ਰੂਰ ਯਾਦ ਰੱਖਿਓ, ਬਾਕੀ ਸਾਰੀਆਂ 'ਚ ਕਹਿੰਦੇ 60 ਤੋਂ ਉੱਤੇ ਉੱਤੇ ਆ। ਇਹ ਤਿੰਨ ਐਕਸੈਪਸ਼ਨਸ ਆ ਜੀ, ਠੀਕ ਹੈ, ਓਕੇ ਜੀ। ਗੋਆ 'ਚ ਸਭ ਤੋਂ ਘੱਟ ਐੱਮ ਐੱਲ ਏ ਕਿੰਨੇ, 30 ਆ, ਅਤੇ ਬਾਕੀ ਮਿਜ਼ੋਰਮ ਦੇ ਵਿੱਚ 40 ਅਤੇ ਮਣੀਪੁਰ ਦੇ ਵਿੱਚ 46, ਸੋਰੀ ਨਾਗਾਲੈਂਡ ਦੇ ਵਿੱਚ 46 ਆ। ਇਹ ਵੀ ਆਪਾਂ ਯਾਦ ਕਰਨਾ, ਠੀਕ ਹੈ, ਓਕੇ। ਚਲੋ ਜੀ, ਫਿਰ ਅਗਲੀ ਸਲਾਈਡ 'ਤੇ ਚੱਲੀਏ। ਕੰਪੋਜੀਸ਼ਨ ਆਫ ਦਾ ਕੌਂਸਲ, ਕੰਪੋਜੀਸ਼ਨ ਕੀ ਆ ਕਹਿੰਦੇ, ਕਿਹੜੀ ਇਹ ਪਹਿਲਾਂ ਕੀ ਸੀਗਾ, ਵਿਧਾਨ ਸਭਾ, ਹੁਣ ਕੀ ਆ ਗਈ ਆ, ਵਿਧਾਨ ਪਰਿਸ਼ਦ, ਵਿਧਾਨ ਪਰਿਸ਼ਦ, ਵਿਧਾਨ ਪਰਿਸ਼ਦ। ਰੋਹਿਤ, ਯੂ ਟੀ ਆਪਾਂ ਅੱਗੇ ਦੇਖਾਂਗੇ, ਹਜੇ ਆਪਾਂ ਸਟੇਟਾਂ ਪੜ੍ਹ ਰਹੇ ਹਾਂ, ਯੂ ਟੀ ਵੀ ਜ਼ਰੂਰ ਪੜ੍ਹਾਂਗੇ, ਲੇਕਿਨ ਹਜੇ ਆਪਣਾ ਸਟੇਟਾਂ 'ਤੇ ਧਿਆਨ ਯੂ ਟੀ ਵੀ ਕਰਾਵਾਂਗੇ ਤੁਹਾਨੂੰ, ਠੀਕ ਹੈ। ਲਿਖ ਰਹੇ ਹੋ ਨਾ ਨਾਲ ਦੀ ਨਾਲ, ਪਹਿਲਾਂ ਮੈਨੂੰ ਦੱਸੋ ਜਿਹੜੀਆਂ ਮੈਂ ਚੀਜ਼ਾਂ ਕਰਾ ਰਿਹਾ, ਨੋਟ ਕਰ ਰਹੇ ਹੋ ਕਿ ਬਸ ਚਾਹ ਪੀ ਲਈ, ਰੋਕੀ ਰੋਟੀ ਦੀ ਬੁਰਕੀ ਚੱਕ ਲਈ, ਕਲਾਸ ਚੱਲ ਰਹੀ ਆ, ਸਰ ਬੋਲੀ ਜਾਂਦੇ ਆ ਵੀ ਕੋਈ ਚੱਕਰ ਨਹੀਂ, ਹੈ ਹਾਂ। ਯੂ ਟੀ ਨਹੀਂ ਮੈਂ ਅਜੇ ਕਰਨ ਦੱਸ ਰਿਹਾ, ਯੂ ਟੀ ਮੈਂ ਅੱਗੇ ਦੱਸੂੰਗਾ, ਯੂਨੀਅਨ ਟੈਰੀਟਰੀ ਹਜੇ ਆਪਾਂ ਇਕੱਲੀ ਸਟੇਟ ਕਰ ਰਹੇ ਹਾਂ। ਠੀਕ ਆ, ਹਾਂਜੀ, ਅਤੇ ਕੀ ਆਪਣੇ ਕੋਲ ਹੁਣ ਕੌਂਸਲ ਆ ਗਈ, ਲਓ ਜੀ ਕੌਂਸਲ। ਅਤੇ ਕੌਂਸਲ ਦੀ ਕਹਿੰਦੇ ਕੀ ਹੁੰਦੀ ਆ, ਜਿਹੜੇ ਪਹਿਲੀ ਗੱਲ ਤਾਂ ਕੌਂਸਲ ਕਿੰਨੀਆਂ ਸਟੇਟਾਂ ਵਿੱਚ ਆ, 6 ਵਿੱਚ ਹੀ ਆ। ਰੋਟੀ ਨਹੀਂ ਖਾਧੀ ਹਜੇ, ਹਾਂ ਕੋਈ ਨਹੀਂ, ਰੋਟੀ ਬਾਅਦ 'ਚ ਖਾ ਲਿਓ ਕਲਾਸ ਤੋਂ ਬਾਅਦ। ਸਿਰਫ 6 ਸਟੇਟਾਂ ਵਿੱਚ ਹੀ ਕੌਂਸਲ ਆ, ਬਾਕੀਆਂ 'ਚ ਨਹੀਂ ਹੈਗੀ। ਹੁਣ ਕਹਿੰਦੇ ਕਿੰਨੇ ਹੋਣਗੇ, ਜਿੰਨੇ ਕਹਿੰਦੇ ਟੋਟਲ ਮੈਂਬਰ ਹੁੰਦੇ ਆ ਨਾ, ਕਾਹਦੇ ਜੀ, ਅਸੈਂਬਲੀ ਦੇ, ਮਤਲਬ ਜਿੰਨੇ ਕਿਸੇ ਸਟੇਟ ਦੇ ਵਿੱਚ ਐੱਮ ਐੱਲ ਏ ਆ ਨਾ, ਜਿੰਨੇ ਐੱਮ ਐੱਲ ਏ ਆ, ਉਹਨਾਂ ਦਾ 1/3, 1/3 ਹੋਣਗੇ ਕਿੰਨੇ, ਐੱਮ ਐੱਲ ਸੀ, ਐੱਮ ਐੱਲ ਸੀ। ਲਓ ਜੀ, ਐੱਮ ਐੱਲ ਸੀ ਕਹਿੰਦੇ ਕਿੰਨੇ ਹੋਣਗੇ, ਜਿੰਨੇ ਵੀ ਕਿਸੇ ਸਟੇਟ ਦੇ ਵਿੱਚ ਐੱਮ ਐੱਲ ਏ ਆ, ਉਹਨਾਂ ਦਾ ਤੀਜਾ ਹਿੱਸਾ ਕੀ ਹੋਣਗੇ, ਐੱਮ ਐੱਲ ਸੀ, ਮਤਲਬ ਐੱਮ ਐੱਲ ਏ ਹੀ ਡਿਸਾਈਡ ਕਰਨਗੇ ਕਿ ਐੱਮ ਐੱਲ ਸੀ ਦਾ ਕਿੰਨਾ ਨੰਬਰ ਹੋਏਗਾ। ਪਹਿਲੀ ਗੱਲ, ਜਿਵੇਂ ਇਗਜ਼ਾਮਪਲ ਲੈ ਲਓ, ਯੂ ਪੀ ਵਿੱਚ ਕਿੰਨੇ ਆ, ਯੂ ਪੀ ਵਿੱਚ ਹੈਗੇ ਆ 403, ਅਤੇ ਮਤਲਬ ਉੱਥੇ ਕਿੰਨੇ ਹੋਣਗੇ, ਹੋ ਸਕਦੇ, ਮਤਲਬ ਮੈਕਸੀਮ ਕਿੰਨੇ ਹੋ ਸਕਦੇ ਆ, 403 ਨੂੰ ਕਰ ਲਓ 133, 134-135 ਲਾ ਲਓ, 135-136, 1/3, ਠੀਕ ਆ। ਇਦੋਂ ਘੱਟ ਹੋਣ ਗੱਲ ਵੱਖਰੀ ਹੈ, ਲੇਕਿਨ ਇੰਨੇ ਹੋ ਸਕਦੇ ਆ, ਮੈਕਸੀਮਮ ਕਿੰਨੇ ਹੋ ਸਕਦੇ ਆ, 1/3, ਲੇਕਿਨ ਕਹਿੰਦੇ ਘੱਟ ਤੋਂ ਘੱਟ ਭਾਈ 40 ਹੋਣੇ ਚਾਹੀਦੇ ਆ, 40 ਤੋਂ ਘੱਟ ਨਹੀਂ ਹੋਣੇ ਚਾਹੀਦੇ। ਮਿਨੀਮਮ ਕਿੰਨੇ ਆ, 40, ਅਤੇ ਵੱਧ ਤੋਂ ਵੱਧ ਕਿੰਨੇ ਆ, 1/3 ਆਫ ਦਾ ਟੋਟਲ ਹਾਊਸ। ਹੁਣ ਇਗਜ਼ਾਮਪਲ ਲੈ ਕੇ ਚੱਲੋ, ਆਪਣੇ ਪੰਜਾਬ 'ਚ 117 ਸੀਟਾਂ, ਠੀਕ ਆ, ਜੇ ਮੰਨ ਲਓ ਇਹਨਾਂ ਨੇ ਬਣਾਉਣਾ ਹੋਵੇ, 117 ਦਾ ਤੀਜਾ ਹਿੱਸਾ ਕੀ ਹੋਊਗਾ, ਕਰ ਦਿਓ 39, 49, ਲੇਕਿਨ ਪੰਜਾਬ 'ਚ ਐੱਮ ਐੱਲ ਸੀ 49 ਨਹੀਂ ਹੋਣਗੇ, ਪੰਜਾਬ 'ਚ ਕਿੰਨੇ ਹੋਣਗੇ, 40, ਕਿਉਂਕਿ ਮਿਨੀਮਮ ਕਿੰਨਾ ਜੀ, 40, ਮਿਨੀਮਮ ਕਿੰਨਾ, 40। ਹਰਿਆਣੇ ਦੀ ਇਗਜ਼ਾਮਪਲ ਲੈ ਲਓ, ਹਰਿਆਣੇ 'ਚ ਕਿੰਨੀਆਂ ਸੀਟਾਂ, 90, ਜੇ ਹਰਿਆਣੇ ਵਾਲਿਆਂ ਨੇ ਐੱਮ ਐੱਲ ਸੀ ਬਣਾਉਣੇ ਹੋਏ, ਉੱਥੇ ਵੀ 40 ਹੋਣਗੇ, ਕਿਉਂਕਿ ਮਿਨੀਮਮ ਕਿੰਨੇ ਆ, 40 ਬਣਦੇ, ਵੈਸੇ 1/3 30 ਆ, ਲੇਕਿਨ 30 ਨਹੀਂ ਕਹਿੰਦੇ ਬਣਾਉਣੇ, ਅਸੀਂ ਕਿੰਨੇ ਬਣਾਉਣੇ, 40, ਕਿਉਂਕਿ ਮਿਨੀਮਮ ਕਿੰਨਾ ਜੀ, 40 ਆ, ਡਨ। ਅਤੇ ਉਸ ਤੋਂ ਬਾਅਦ ਕਹਿੰਦੇ ਇਸ ਟਾਈਮ ਚੱਲ ਕੀ ਰਿਹਾ ਸਨੈਰੀਓ, ਚੱਲ ਕੀ ਰਿਹਾ, ਠੀਕ ਹੈ, ਚੱਲ ਰਿਹਾ ਕਹਿੰਦੇ ਸਭ ਤੋਂ ਵੱਧ ਯੂ ਪੀ ਵਿੱਚ ਹਜੇ ਤੱਕ ਐੱਮ ਐੱਲ ਸੀ ਆ, ਕਿੰਨੇ, 100, ਬਣਾ ਇਹ ਵੱਧ ਵੀ ਸਕਦੇ ਆ, ਲੇਕਿਨ ਮੈਕਸੀਮਮ ਸਟਰੈਂਥ ਆ, ਦੇਖੋ, ਠੀਕ ਹੈ, ਓਕੇ। ਮੈਕਸੀਮਮ ਦੱਸੀ ਆ ਨਾ ਕਿ ਮੈਕਸੀਮਮ ਕਿੰਨੀ ਆ, ਮੈਕਸੀਮਮ ਸਟਰੈਂਥ 1/3 ਹੋ ਸਕਦੀ ਆ, ਇਦੋਂ ਘੱਟ ਹੋਵੇ ਕੋਈ ਚੱਕਰ ਨਹੀਂ। ਅਤੇ ਬਣਦੇ ਯੂ ਪੀ ਵਾਲਿਆਂ ਦੇ 133-134 ਆ, ਇਹਨਾਂ ਨੇ ਰੱਖੇ ਕਿੰਨੇ ਆ, 100 ਹੀ ਰੱਖੇ ਆ, ਹਜੇ ਬਾਕੀ ਨਹੀਂ ਕਹਿੰਦੇ ਬਣਾਏ। ਅਤੇ ਆਪਾਂ ਤੇਲੰਗਾਨਾ ਦੀ ਗੱਲ ਕਰੀਏ, ਤੇਲੰਗਾਨਾ ਵਿੱਚ ਦੇਖੋ 119 ਐੱਮ ਐੱਲ ਏ ਆ, ਅਤੇ ਉੱਥੇ ਕਿੰਨੇ ਆ ਟੋਟਲ ਐੱਮ ਐੱਲ ਸੀ, 40। ਮੈਂ ਪੰਜਾਬ ਹਰਿਆਣਾ ਦੀ ਵੀ ਇਗਜ਼ਾਮਪਲ ਦਿੱਤੀ ਆ, ਘੱਟ ਤੋਂ ਘੱਟ 40 ਹੋਣਗੇ, ਵੱਧ ਤੋਂ ਵੱਧ 1/3 ਆਫ ਦਾ ਟੋਟਲ ਮੈਂਬਰ, ਉਹਦੇ ਵਿਚਕਾਰ ਕੁਛ ਵੀ ਰੱਖ ਸਕਦੇ ਆ, ਠੀਕ ਹੈ, ਓਕੇ ਜੀ, ਡਨ। ਕਿਸੇ ਨੂੰ ਕੋਈ ਡਾਊਟ ਹੋਵੇ ਇੱਥੇ ਤੱਕ ਮੈਨੂੰ ਦੱਸੇ, ਜੇ ਓਕੇ ਆ ਤਾਂ ਫਿਰ ਲਾਈਕ ਕਰ ਦਿਉ, ਥੰਮਸ ਅਪ ਕਰ ਦਿਉ, ਅਤੇ ਵੀਡੀਓ ਨੂੰ ਸ਼ੇਅਰ ਕਰ ਦਿਉ, ਅੱਗੇ ਚੱਲਦੇ ਆਪਾਂ, ਠੀਕ ਹੈ। ਜ਼ਰੂਰ ਯਾਦ ਰੱਖਿਓ, ਯੂ ਪੀ 'ਚ ਕਹਿੰਦੇ ਆ ਮੈਕਸੀਮਮ ਆ, ਅਤੇ ਮਿਨੀਮਮ ਤੇਲੰਗਾਨਾ, ਅਤੇ ਬੱਚੀਆਂ ਹੋਰ 4 ਸਟੇਟਾਂ, ਉਹਨਾਂ ਦੇ ਆਪਾਂ ਯਾਦ ਨਹੀਂ ਕਰਨੇ, ਕਿਉਂਕਿ ਹੈ ਹੀ ਸਾਰੀਆਂ, ਸਿਰਫ 6 ਹੀ ਆ ਜੀ। ਓਕੇ ਜੀ।
चलो फिर नैक्सट चलते आप। हाँ जी मैनर ऑफ इलैक्शन ऑफ मैंबरस जेडे एम एल देखो एम एल ए होंगे उन्होंने इलैक्शन किमें होंगे जो मैं एम एल ए की गल करा आ लिखे अपने को एम एल ए इन्हों इलैक्शन कौन करता हों लोग लोग करते हैं ना आप वोटा करते हैं कौन आप एम एल ए कौन वोट करता जी आप वोट की एम एल ए जिता के सरकार बनवाती लेकिन एम एल सी जोड़े होंगे उन्होंने आप वोट नहीं करते उन्होंने कौन वोट करता अपने इतने है नहीं अपन तो नहीं पता लेकिन फिर भी आप देखते उन्होंने कौन वोट करता लो जी आप दस दें कौन वोट करता केंद्र टोटल जिन्ने भी होंगे टोटल जिन्ने भी होंगे उन्हों का वन थर्ड एक बटा तीन कौन वोट करे भाई लोकल बॉडी वाले लोकल बॉडी कौन आता पंचायती मैंबर एम एल एम एल जिन्हें भी होंगे ना होंगे लोकल बॉडी वाले एम सी हो गए पंचायत दे हो गए सरपंच हो गए वो वोट करे लोकल मैंबर किन्ने बंद एक बटा तीन उदो एक बटा बारह इनू कौन वोट करूगा जी ग्रैजुएट एक की वर्ड जो नोट करने फिर एक बटा बारह इनू कौन वोट करे इनू वोट करे टीचर्स तो एक वटा तीन फिर वोट करे एम एल ए जो बाकी बचे उन्होंने कर दिया गवर्नर एक बार मैं रिवाइज करा दा देखो जिन्हें टोटल है ठीक है जिन्हें टोटल है उन्होंने एक बटा तीन मान के चलो सौ बंदा आप यूपी की गल ले लीए चलो यूपी का लें कहते लगभग सौ बंदे आ यूपी के टोटल एम एल सी उन्होंने तेती कौन चुनूगा तेती चुनगे जी लोकल बॉडी वाले ठीक है अगले तेती कौन चुनगे अगले तेती चुनगे एम एल ए चुनगे किन्ने हो गए छियाहठ हो गए जी किन्ने हो गए छियाहठ हो गए हुण जिहड़े बाकी बचे एक बटा बारह हूँ कैलकुलेशन थोड़ा मैथ अपना चलो ला लैने आप हिसाब जिहा एक बटा बारह सौ का लगभग अठ मैंबर लगभग जिहड़े अठ मैंबर आ उह चुने जाणगे ग्रैजुएट दे द्वारा जिहड़े दूजे अठ मैंबर आ उह चुने जाणगे टीचर्स दे द्वारा ते हुण बचे किन्ने एक बटा छे तो एक बटा छे पंद्रह छिका नब्बे लगभग पंद्रह सोलह मैंबर जिन्हें भी बचणगे उन्होंने कौन अपॉइंट करेगा जी गवर्नर वो अपने नैक्सट पेज पर आ कौन करेगा गवर्नर आ लो जी नॉमीनेट किए जाते गवर्नर के द्वारा किन्ने वन सिक्स हो गया डन दोबारा इतने लिख देना एक बटा तीन महाराज कौन एम एल ए इलैक्ट करे बाय एक बटा तीन सरपंचों द्वारा एक बटा बारह ग्रैजुएट जिहड़े आपां पढ़े लिखे हाँ एक बटा बारह टीचर्स ते एक बटा छे गवर्नर लो इनू नोट कर लो बड़ा सौखा करता अज तो बाद भुल गया तो मैनू कह दो मैनू लगता नहीं कदे भुलूगा इन्ना ईजी थानू कर दिता करता कि नहीं सौखा आपां काम बहुत ईजी आ बस इदा याद रखना तुसीं पसंद आया ना तरीका यह हाँ जिन्हों हो गया दो साल ग्रैजुएट दो तीन साल हो गए वो कर सकते हैं तुम भी देख लो जिन्होंने कर ली है कंप्लीट भाई कर दौ वोट जिन्हों की ग्रैजुएशन हो चुकी है अपने तो पंजाब है ही नहीं आप कर नहीं सकते हरियाणे भी नहीं है हम यूपी जाना पैना यूपी वाले फिर लोकल चाहिए है तो वो अपने तो बनया नहीं जाना फिर है ठीक है हो गया याद ना चलिए अगे फिर चलो फिर अगे चलते हैं तो नैक्सट अपने को जी क्वालिफिकेशन इन्हों की कितनी होंगी तो क्वालिफिकेशन सेम आ सेम कि जी आप भाई पढ़ी सी सेंटर के पच्ची साल एम एल ए मिनिमम एज तीह साल एम एल सी के लिए मिनिमम एज मतलब विधान सभा जाने पच्ची साल तो विधान परिषद में जाने तीह साल घट्टो घट्ट एज चाहिए बाकी सेम गल लिखिया कोई ऑफिस ऑफ प्रॉफिट नहीं होना चाहिए और सिटीजन ऑफ इंडिया होगा वह सारिया गल् पढ़ चुके ऑलरेडी पार्लियामेंट वाले चैप्टर तो मतलब यह काम सौखा होना डाना जी ओके हुण फिर की आ गया हुण आ गया अपने कोले क्वेश्चन की आ गया जी क्वेश्चन हाँ क्वालिफिकेशन कहते नलायक हाँ पढ़ाई पढ़ुई नहीं इन्हें पूछी हुई पढ़ाई की कोई लोड़ नहीं कहते तुसी मंत्री बनो कहते काम थोड़ी तुसी करना तो लुटना आ काम तो मंत्रियों ने करना ही नहीं गा काम करना जिहड़े सरकारी अफसर रखे उन्होंने
ਤੇ ਉਹ ਵੀ ਮੁੜ ਕੇ ਉਦਾਂ ਦੇ ਹੋ ਗਿਆ ਕਹਿੰਦੇ ਕੋਈ ਚੱਕਰ ਨਹੀਂ ਇਹ ਕਿਹੜਾ ਕੰਮ ਕਰਦੇ ਆਪਾਂ ਵੀ ਉਹਦੀ ਕਰ ਲੈਂਦੇ ਹਾਂ ਤਾਂ ਕਰਕੇ ਤਾਂ ਟੈਨਸ਼ਨ ਨਹੀਂ ਕਹਿੰਦੀ ਹੈਗੀ ਹੈ ਲਵਲੀ ਫੋਰੈਸਟ ਗਾਰਡ ਲਈ ਕੀ ਕਰੀਏ ਪੜ੍ਹਾਈ ਕਰੋ ਜੀ ਹਾਂਜੀ ਲਵਲੀ ਸਿੰਘ ਪੜ੍ਹਾਈ ਕਰਨੀ ਪੈਣੀ ਹੈ ਭਾਈ ਬਾਕੀ ਕੋਈ ਨਹੀਂ ਜੁੜੇ ਤੋਂ ਦੱਸਦੇ ਆਪਾਂ ਤੁਹਾਨੂੰ ਠੀਕ ਆ ਜੇ ਤੁਹਾਨੂੰ ਲੱਗਦਾ ਕਿ ਲੋੜ ਹੈਗੀ ਆ ਕੁਛ ਨਾ ਕੁਛ ਗਾਈਡੈਂਸ ਦੀ ਤਾਂ ਤੁਸੀਂ ਟਿਕੇ ਰਹੋ ਕਲਾਸ ਦੇ ਵਿੱਚ ਆਪਾਂ ਜ਼ਰੂਰ ਦੱਸਾਂਗੇ ਚਲੋ ਨੈਕਸਟ ਹੈਗਾ ਆਪਣੇ ਕੋਲ ਜੀ ਕੁਆਲੀਫਿਕੇਸ਼ਨ ਹੋ ਚੁੱਕੀ ਆ ਅਤੇ ਨੈਕਸਟ ਹੈਗਾ ਟੈਸਟ ਅਤੇ ਟੈਸਟ ਦੇਖ ਕੇ ਫਿਰ ਕੋਈ ਗੱਲ ਨਿਕਲਦੀ ਆ ਅਬ ਮਜ਼ਾ ਆਏਗਾ ਬੀੜੂ ਅਬ ਮਜ਼ਾ ਆਏਗਾ ਹੁਣ ਦੇਖਦੇ ਕਿੰਨਾ ਕੁ ਮਜ਼ਾ ਆਉਂਦਾ ਹੈ ਲੱਗਾ ਮਜ਼ਾ ਹੁਣ ਹਾਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਲੇਟ ਹੋ ਗਿਆ ਹੈ ਚਲੋ ਕੋਈ ਨਹੀਂ ਅਤੇ ਟੈਸਟ ਤੋਂ ਬਾਅਦ ਅਬ ਮਜ਼ਾ ਆਏਗਾ ਬੀੜੂ ਅਤੇ ਅਬ ਮਜ਼ਾ ਆਏਗਾ ਬੀੜੂ ਹਾਂ ਲਵਲੀ ਤੁਹਾਡੇ ਲਈ ਹੁਣ ਮੈਂ ਦੱਸ ਦਿੰਦਾ ਠੀਕ ਹੈ ਤੁਸੀਂ ਪੁੱਛਿਆ ਸੀਗਾ ਉਹਦੇ ਲਈ ਕੀ ਕਰਨਾ ਪੈਣਾ ਇੱਕ ਵਾਰ ਮੈਂ ਮਾੜਾ ਜਿਹਾ ਤੁਹਾਨੂੰ ਵੈਬਸਾਈਟ 'ਤੇ ਵਿਜ਼ਿਟ ਕਰਾ ਦਾਂ ਤੁਸੀਂ ਪੁੱਛ ਲਿਆ ਲਓ ਜੀ ਆਹ ਦੇਖੋ ਜੇ ਤੁਹਾਡੀ ਤਿਆਰੀ ਵਧੀਆ ਫਿਰ ਤਾਂ ਕੋਈ ਚੱਕਰ ਨਹੀਂ ਜੇ ਤੁਹਾਨੂੰ ਲੱਗਦਾ ਕਿ ਲੋੜ ਹੈਗੀ ਗਾਈਡੈਂਸ ਦੀ ਤਾਂ Punjab247 ਦੀ ਵੈਬਸਾਈਟ 'ਤੇ ਜਾਓ ਉੱਥੇ ਜਾ ਕੇ ਫੋਰੈਸਟ ਗਾਰਡ ਦੇ ਲਈ ਵੀ ਦੇਖੋ ਇੱਥੇ ਕੋਰਸ ਸਟਾਰਟ ਕੀਤਾ ਗਿਆ ਦੇਖੋ ਫੋਰੈਸਟ ਗਾਰਡ ਇਹਨੂੰ ਕਰੋ ਕਲਿੱਕ ਅਤੇ ਇੱਥੇ ਜਾ ਕੇ ਬਾਏ ਨਾਓ 'ਤੇ ਜਾ ਕੇ ਕੋਡ ਅਪਲਾਈ ਕਰ ਦਿਓ ਉਹਨੂੰ ਆਪਾਂ ਡਿਸਕਾਊਂਟ ਕੋਡ ਕਹਿੰਦੇ ਹਾਂ Y565 ਕਿੰਨਾ ਜੀ Y565 ਡਿਸਕਾਊਂਟ ਕੋਡ ਆ ਐਂਟਰ ਕਰੋ ਅਤੇ ਜੋ ਪ੍ਰਾਈਜ਼ ਆ ਉਹ ਘੱਟ ਕੇ ਸਿਰਫ 1609 ਰੁਪਏ ਰਹਿ ਗਿਆ ਆ ਕੋਡ ਯਾਦ ਰੱਖਿਓ Y565 ਡਿਸਕਾਊਂਟ ਕੋਡ ਆ ਇਹ ਕਰ ਸਕਦੇ ਜੇ ਤੁਹਾਨੂੰ ਲੱਗਦਾ ਤਾਂ ਇਹ ਕਰਕੇ ਤੁਸੀਂ ਆਪਦੀਆਂ 5 ਅਗਸਤ ਤੋਂ ਬੈਚ ਸਟਾਰਟ ਆ ਤਾਂ ਤੁਸੀਂ ਆਪਦਾ ਕਰ ਲਓ ਠੀਕ ਹੈ ਅਤੇ PPS ਵਾਲੇ ਭਾਈ ਜੇ ਤੁਹਾਨੂੰ ਲੱਗਦਾ ਜਿਨ੍ਹਾਂ ਨੇ ਆਪਣਾ ਕੋਆਪਰੇਟਿਵ ਦਾ ਪੇਪਰ ਦੇਣਾ ਆ ਤਿਆਰੀ ਵਧੀਆ ਤਾਂ ਵਧੀਆ ਗੱਲ ਆ ਜੇ ਕਿਸੇ ਨੂੰ ਲੱਗਦਾ ਰਿਵੀਜ਼ਨ ਕਰਨੀ ਆ ਤਾਂ ਤੁਹਾਡੇ ਲਈ ਰਿਵੀਜ਼ਨ ਬੈਚ ਸ਼ੁਰੂ ਹੋ ਗਿਆ 5 ਅਗਸਤ ਤੋਂ ਠੀਕ ਹੈ 5 ਅਗਸਤ ਤੋਂ ਰਿਵੀਜ਼ਨ ਬੈਚ ਸ਼ੁਰੂ ਹੋ ਰਿਹਾ ਆ ਉਹ ਵੀ ਮੈਂ ਤੁਹਾਨੂੰ ਦਿਖਾ ਦਾਂ ਬਹੁਤ ਹੀ ਜ਼ਿਆਦਾ ਸਿਰਫ 1100 'ਚ ਹੀ ਆ ਜ਼ਿਆਦਾ ਨਹੀਂ ਹੈਗਾ ਠੀਕ ਹੈ ਇੱਥੇ ਕਿਤੇ ਹੋਣਾ ਰਿਵੀਜ਼ਨ ਬੈਚ ਆ ਲਓ ਜੀ ਰਿਵੀਜ਼ਨ ਬੈਚ ਇਹ ਹੈਗਾ ਆਪਣੇ ਕੋਲ ਕੋਆਪਰੇਟਿਵ ਸੁਸਾਇਟੀ ਦਾ ਇੱਥੇ ਜਾਓ ਕੋਡ ਡਿਸਕਾਊਂਟ ਕੋਡ ਯਾਦ ਰੱਖਿਓ Y565 ਅਤੇ Y565 ਐਂਟਰ ਕਰੋ ਅਤੇ ਆਹ ਦੇਖੋ ਜੀ 1149 ਰੁਪਏ ਦੇ ਵਿੱਚ ਰਿਵੀਜ਼ਨ ਬੈਚ ਆ ਇੱਕ ਮੰਥ ਦਾ ਜੇ ਕਿਸੇ ਨੂੰ ਲੋੜ ਲੱਗਦੀ ਆ ਤਾਂ ਭਾਈ ਆਪਦਾ ਦੇਖ ਲਿਓ ਚਲੋ ਆਪਾਂ ਫਿਰ ਆਪਣੀ ਕਲਾਸ 'ਤੇ ਆਉਂਦੇ ਹਾਂ ਲਓ ਜੀ ਹਾਂਜੀ ਪਹਿਲਾ ਕੁਐਸਚਨ ਦਾ ਆਨਸਰ ਕਰੋ ਪਹਿਲਾ ਕੁਐਸਚਨ ਆਪਣੇ ਕੋਲ ਕੀ ਆ ਵਟ ਕੈਨ ਬੀ ਦਾ ਮੈਕਸੀਮਮ ਨੰਬਰ ਆਫ ਮੈਂਬਰਸ ਇਨ ਦਾ ਲੈਜਿਸਲੇਟਿਵ ਅਸੈਂਬਲੀ ਆਫ ਦਾ ਸਟੇਟ ਆਫ ਇੰਡੀਆ ਕਹਿੰਦੇ ਇੰਡੀਆ ਦੀ ਸਟੇਟ ਦੇ ਵਿੱਚ ਮੈਕਸੀਮਮ ਕਿੰਨੇ ਬੰਦੇ ਹੋ ਸਕਦੇ ਆ ਜੀ ਠੀਕ ਹੈ ਹਾਂਜੀ ਦੱਸੋ ਜੀ ਕਿੰਨੇ ਬੰਦੇ ਹੋ ਸਕਦੇ ਆ ਇਹ ਦੱਸੋ ਕਿੰਨੇ ਮੈਂਬਰ ਹੋ ਸਕਦੇ ਆ ਜੀ ਹਾਂਜੀ ਦੱਸੋ ਜੀ ਤੁਸੀਂ ਕਰਦੇ ਹੋ ਭਾਈ ਮੈਂ ਕਮੈਂਟ ਇੰਨੇ ਪੜ੍ਹਨੇ ਹੀ ਪੈਂਦੇ ਕੀ ਕਰੀਏ ਹਾਂਜੀ ਕਿੰਨੇ ਹੋ ਗਏ ਆਪਣੇ ਕੋਲ ਆਪਣੇ ਕੋਲ ਹੈਗਾ ਜੀ ਆਪਸ਼ਨ ਨੰਬਰ ਬੀ 500 ਮੈਂਬਰ ਹੈਗੇ ਆ ਕਿੰਨੇ ਉਹਨੇ ਪੁੱਛਿਆ ਮੈਕਸੀਮਮ ਨੰਬਰ ਕਾਹਦੇ ਵਿੱਚ ਪੁੱਛਿਆ ਜੀ ਅਸੈਂਬਲੀ ਦੇ ਵਿੱਚ ਲੈਜਿਸਲੇਟਿਵ ਅਸੈਂਬਲੀ ਵਿੱਚ ਕਿੰਨੇ ਹੋ ਗਏ 500 ਮੈਂਬਰ ਹੋ ਗਏ ਓਕੇ ਠੀਕ ਆ ਚਲੀਏ ਅੱਗੇ ਚਲੋ ਨੈਕਸਟ ਚੱਲਦੇ ਫਿਰ ਆਪਾਂ ਹਾਂਜੀ ਨੈਕਸਟ ਕੁਐਸਚਨ ਕੀ ਆ ਕਹਿੰਦਾ ਵਿਚ ਅਮੰਗ ਦਾ ਫੋਲੋਇੰਗ ਸਟੇਟ ਡਜ਼ ਨੋਟ ਹੈਵ ਦਾ ਬਾਇਕੈਮਰਲ ਲੈਜਿਸਲੇਚਰ ਬਾਇਕੈਮਰਲ ਲੈਜਿਸਲੇਚਰ ਕਿਹਦੇ ਵਿੱਚ ਨਹੀਂ ਹੈਗੀ ਹੁਣ ਮੈਂ ਦੱਸਿਆ ਸੀਗਾ ਬਾਏ ਕੈਮਰਲ ਕਿਹਨੂੰ ਕਹਿੰਦੇ ਆ ਹਾਂਜੀ ਭਾਈ ਦੱਸੋ ਬਾਇਕੈਮਰਲ ਲੈਜਿਸਲੇਚਰ ਕਿਹਦੇ ਵਿੱਚ ਨਹੀਂ ਹੈਗੀ ਇਹ ਤੁਸੀਂ ਮੈਨੂੰ ਹੁਣ ਦੱਸਣਾ ਠੀਕ ਹੈ ਨਹੀਂ ਨਹੀਂ ਬੈਚ ਵਾਲਿਆਂ ਨੂੰ ਕੋਈ ਜ਼ਰੂਰੀ ਨਹੀਂ ਠੀਕ ਆ ਜੇ ਤੁਸੀਂ ਬੈਚ ਵਾਲੇ ਹੋ ਤੁਸੀਂ ਭਾਵੇਂ ਉੱਧਰ ਲਾਈ ਚਲੋ ਕੋਈ ਐਡਿਸ਼ਨ ਨਹੀਂਗਾ ਹਾਂਜੀ ਦੱਸੋ ਜੀ ਠੀਕ ਹੈ ਜਲਦੀ ਜਲਦੀ ਦੱਸੋ ਕਿਹੜੇ ਦੇ ਵਿੱਚ ਬਾਇਕੈਮਰਲ ਨਹੀਂ ਹੈਗਾ ਹੁਣ ਬਾਇਕੈਮਰਲ ਦਾ ਮੀਨਿੰਗ ਤੁਹਾਨੂੰ ਪਤਾ ਮੈਂ ਦੱਸਿਆ ਸੀਗਾ ਵਟ ਵਾਜ਼ ਦਾ ਮੀਨਿੰਗ ਆਫ ਬਾਇਕੈਮਰਲ ਉਮੀਦ ਆ ਤੁਹਾਨੂੰ ਮੀਨਿੰਗ ਯਾਦ ਹੋਊਗਾ ਹਾਂਜੀ ਅਤੇ ਕਿਹੜੀ ਆਪਣੇ ਕੋਲ ਹੈਗੀ ਆ ਜੀ ਮਹਾਰਾਸ਼ਟਰਾ 'ਚ ਵੀ ਹੈਗੀ ਆ ਬਿਹਾਰ 'ਚ ਵੀ ਹੈਗੀ ਆ ਆਂਧਰਾ 'ਚ ਵੀ ਹੈਗੀ ਆ ਲੇਕਿਨ ਵੈਸਟ ਬੰਗਾਲ 'ਚ ਨਹੀਂ ਹੈਗੀ ਉਹਨੇ ਕੀ ਪੁੱਛਿਆ ਸੀਗਾ ਨੋਟ ਦੋ ਪੇਪਰ 'ਚ ਜਾਂਦੇ ਨਾ ਇੱਦਾਂ ਜਿਹੜੇ ਮੇਨ ਵਰਡ ਹੁੰਦੇ ਨਾ ਰਾਊਂਡ ਕਰ ਲਿਆ ਕਰੋ ਕਿ ਹਾਂ ਇਹ ਵਾਲਾ ਹੈਗਾ ਤਾਂ ਕਿ ਤੁਹਾਨੂੰ ਪਤਾ ਲੱਗਦਾ ਰਹੇ ਠੀਕ ਹੈ ਚਲੋ ਨੈਕਸਟ ਚੱਲਦੇ ਹਾਂ ਆਪਾਂ ਹਾਂਜੀ ਨੈਕਸਟ ਕਿਹੜਾ ਜੀ ਦਾ ਪਾਵਰ ਟੂ ਕ੍ਰੀਏਟ ਔਰ ਆਫ ਅਬੋਲਿਸ਼ਨ ਠੀਕ ਹੈ ਕ੍ਰੀਏਟ ਕਰਨਾ ਜਾਂ ਫਿਰ ਅਬੋਲਿਸ਼ ਕਰਨਾ ਔਰ ਉਹਨਾਂ 'ਤੇ ਔਰ ਅਬੋਲਿਸ਼ ਲੈਜਿਸਲੇਟਿਵ ਕੌਂਸਲ ਲੈਜਿਸਲੇਟਿਵ ਕੌਂਸਲ ਨੂੰ ਕਹਿੰਦੇ ਖਤਮ ਕਰਨ ਅਤੇ ਬਣਾਉਣ ਦੀ ਪਾਵਰ ਸਟੇਟਾਂ ਵਿੱਚ ਕਿਹਦੇ ਕੋਲ ਆ ਨੀਚੇ ਦਿੱਤਿਆਂ ਵਿੱਚੋਂ ਹਾਂਜੀ ਕਿਹਦੇ ਕੋਲ ਪਾਵਰ ਆ ਭਾਈ
ਠੀਕ ਆ ਕਿਹਦੇ ਕੋਲ ਪਾਵਰ ਹੈਗੀ ਕਹਿੰਦੇ ਇਹ ਤੁਸੀਂ ਮੈਨੂੰ ਦੱਸਣਾ ਕਹਿੰਦੇ ਕਾਉਂਸਲ ਆਫ ਮਿਨਿਸਟਰ ਕੋਲ ਪਾਵਰ ਆ ਗਵਰਨਰ ਆਫ ਸਟੇਟ ਕੋਲ ਪਾਵਰ ਆ ਜਾਂ ਫਿਰ ਪਾਰਲੀਮੈਂਟ ਇੰਡੀਆ ਕੋਲ ਪਾਵਰ ਆ ਜਾਂ ਫਿਰ ਪ੍ਰੈਜ਼ੀਡੈਂਟ ਆਫ ਇੰਡੀਆ ਕਿਹਦੇ ਕੋਲ ਪਾਵਰ ਹੈਗੀ ਆ ਹਾਂਜੀ ਜਲਦੀ ਜਲਦੀ ਦੱਸੋ ਹਾਂਜੀ ਕਰਨ ਜੀ ਭਾਈ ਦੱਸੋ ਆਨਸਰ ਜਲਦੀ ਜਲਦੀ ਬਿੱਲੂ ਜੀ ਦੱਸੋ ਆਨਸਰ ਕਿਹਦੇ ਕੋਲ ਪਾਵਰ ਹੈ ਜਲਦੀ ਜਲਦੀ ਦੱਸ ਦਿਓ ਹਾਂਜੀ ਕਿਹਦੇ ਕੋਲ ਹੈ ਪਾਵਰ ਕਿਹਦੇ ਕੋਲ ਹੈ ਪਾਵਰ ਸ਼ਾਬਾਸ਼ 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 ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਜਿੰਨੇ ਸਟੂਡੈਂਟ ਬੈਠੇ ਆ ਸਾਰੇ ਜਣੇ ਕਮੈਂਟ ਕਰਨ ਕੋਈ ਵੀ ਇੱਦਾਂ ਦਾ ਬੱਚਾ ਨਾ ਹੋ ਜਿਹੜਾ ਕਮੈਂਟ ਨਾ ਕਰੇ ਭਾਈ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਹਾਂਜੀ ਕਿੰਨੇ ਆ ਜੀ ਸ਼ਾਬਾਸ਼ ਪਾਰਲੀਮੈਂਟ ਆਫ ਇੰਡੀਆ ਦੱਸਿਆ ਸੀ ਨਾ ਆਪਾਂ ਕਿ ਪਾਰਲੀਮੈਂਟ ਦੇ ਕੋਲ ਪਾਵਰ ਆ ਜੀ ਕਿਹਦੇ ਕੋਲ ਆ ਪਾਰਲੀਮੈਂਟ ਆਫ ਇੰਡੀਆ ਕੋਲ ਪਾਵਰ ਹੈ ਚਲੋ ਜੀ ਨੈਕਸਟ ਵਿਚ ਆਰਟੀਕਲ ਇਨ ਦਾ ਇੰਡੀਅਨ ਕੋਨਸਟੀਟਿਊਸ਼ਨ ਡੀਲਸ ਵਿਦ ਦਾ ਟੋਪਿਕ ਆਫ ਸਟੇਟ ਲੈਜਿਸਲੇਚਰ ਕਹਿੰਦੇ ਕਿਹੜਾ ਆਰਟੀਕਲ ਆ ਜਿਹੜਾ ਸਟੇਟ ਲੈਜਿਸਲੇਚਰ ਦੇ ਨਾਲ ਰਿਲੇਟ ਕਰਦਾ ਹਾਂਜੀ ਕਿਹੜਾ ਆਰਟੀਕਲ ਆ ਜਿਹੜਾ ਸਟੇਟ ਲੈਜਿਸਲੇਚਰ ਦੇ ਨਾਲ ਰਿਲੇਟ ਕਰਦਾ ਹਾਂਜੀ ਉਹ ਬਿੱਲੂ ਮਹਾਰਾਜ 169 ਤਾਂ ਹੈ ਹੀ ਨੀਗਾ ਤੁਸੀਂ ਹੁਣ ਕਹਿਤਾ 169 ਮੈਂ ਦੱਸੂਗਾ 169 ਕੀ ਹੁੰਦਾ ਹੈ ਦੱਸਣਾ ਪੈਣਾ ਹੁਣ ਤਾਂ ਤੁਸੀਂ ਕਹਿ ਹੀ ਦਿੱਤਾ ਇਹਦਾ ਦੱਸੋ ਜੀ ਕੀ ਹੋਊਗਾ ਹਾਂਜੀ ਹਾਂਜੀ ਅੱਛਾ ਠੀਕ ਆ ਬਿੱਲੂ ਓਕੇ ਓਕੇ ਸਮਝ ਗਿਆ ਮੈਂ ਹਾਂ ਤੁਸੀਂ ਪਹਿਲੇ ਤਾਂ ਕਹਿ ਰਹੇ ਸੀਗੇ ਸ਼ਾਬਾਸ਼ ਵੈਰੀ ਗੁੱਡ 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 ਹਾਂ ਕਿੰਨਾ ਜੀ ਆਪਸ਼ਨ ਨੰਬਰ ਬੀ ਆ ਆਰਟੀਕਲ 168 ਹੁਣ ਨਾ ਇੱਕ ਆਪਾਂ ਪਿਛਲੀ ਪੜ੍ਹਿਆ ਸੀਗਾ ਪਿਛਲੀ ਸਲਾਈਡ ਦੇ ਵਿੱਚ ਠੀਕ ਹੈ ਹਾਂ ਉਹ ਮੈਂ ਸਮਝ ਗਿਆ ਤੁਹਾਡਾ ਆਹ ਪੜ੍ਹਿਆ ਸੀਗਾ ਇਹ ਜਿਹੜਾ ਹੈਗਾ ਨਾ ਕਿ ਅਬੋਲਿਸ਼ ਅਤੇ ਕ੍ਰੀਏਟ ਕਰਨ ਦੀ ਪਾਵਰ ਜਿਹੜੀ ਪਾਰਲੀਮੈਂਟ ਦੇ ਕੋਲ ਆ ਇਹ ਪਾਵਰ ਪਾਰਲੀਮੈਂਟ ਦੇ ਕੋਲ ਕਿੱਥੋਂ ਆਉਂਦੀ ਆ ਆਰਟੀਕਲ ਇਹ ਨੋਟ ਕਰ ਲਿਓ ਜੀ ਆਰਟੀਕਲ 169 ਲਓ ਜੀ ਸਟਾਰ ਮਾਰਕ ਕਰਤਾ 169 ਦੇ ਵਿੱਚੋਂ ਇਹ ਪਾਵਰ ਆਉਂਦੀ ਆ ਇਹ ਜ਼ਰੂਰ ਨੋਟ ਕਰਕੇ ਰੱਖਿਓ ਕਿ ਕਿੱਥੋਂ ਪਾਵਰ ਆਉਂਦੀ ਆ 169 ਚੋਂ ਪਾਵਰ ਆਉਂਦੀ ਆ ਚਲੋ ਜੀ ਅਗਲੀ ਸਲਾਈਡ 'ਤੇ ਚੱਲਦੇ ਹਾਂ ਵਿੱਚ ਆਰਟੀਕਲ ਆਪਾਂ ਕਰ ਚੁੱਕੇ ਹਾਂ ਨੈਕਸਟ ਦੇਖਦੇ ਹਾਂ ਲਓ ਭਾਈ ਅਗਲਾ ਆ ਗਿਆ ਜੀ ਹਾਓ ਮੈਨੀ ਇੰਡੀਅਨ ਸਟੇਟ ਹੈਵ ਦਾ ਬਾਏ ਕੈਮਰਲ ਲੈਜਿਸਲੇਚਰ ਕਹਿੰਦੇ ਕਿੰਨੀਆਂ ਸਟੇਟਾਂ ਨੇ ਜਿੱਥੇ ਬਾਏ ਕੈਮਰਲ ਲੈਜਿਸਲੇਚਰ ਹੈਗੀ ਆ ਜੀ ਹਾਂ 169 ਆਰਟੀਕਲ ਜ਼ਰੂਰ ਯਾਦ ਰੱਖਿਓ ਜਿਹੜਾ ਮੈਂ ਪਹਿਲਾਂ ਕਰਾਇਆ ਉਹ ਬਹੁਤ ਜ਼ਰੂਰੀ ਆ ਠੀਕ ਹੈ ਹਾਂਜੀ ਜਲਦੀ ਜਲਦੀ ਜੀ 5 ਮਿੰਟ ਤੱਕ ਸ਼ਾਬਾਸ਼ ਅਤੇ ਨਾਮ ਜ਼ਰੂਰ ਲਿਖੋ ਉਹਨਾਂ ਸਟੇਟਾਂ ਦੇ ਜਿਹੜੇ ਉਹਨਾਂ ਸਟੇਟਾਂ ਦੇ ਨਾਮ ਕਿਉਂ ਵੀ ਨਾਲ ਲਿਖ ਦਿਓ ਜਿਹੜੀਆਂ ਉਹ 6 ਸਟੇਟਾਂ ਨੇ ਉਹਨਾਂ ਦੇ ਨਾਮ ਜ਼ਰੂਰ ਮੈਂਸ਼ਨ ਕਰਕੇ ਜਾਇਓ ਠੀਕ ਹੈ ਹਾਂਜੀ ਭਾਈ ਉਹਨਾਂ ਸਟੇਟਾਂ ਦੇ ਨਾਮ ਦੱਸੋ ਕਿ ਕਿਹੜੀਆਂ ਕਿਹੜੀਆਂ ਸਟੇਟਾਂ ਨੇ ਕਿਹੜੀਆਂ ਕਿਹੜੀਆਂ ਸਟੇਟਾਂ ਨੇ ਉਹਨਾਂ ਦੇ ਨਾਮ ਵੀ ਜ਼ਰੂਰ ਦੱਸੋ ਜਲਦੀ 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 ਅਤੇ ਜਿਹਨਾਂ ਨੇ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤੀ ਕਰ ਲਓ ਭਾਈ ਲਾਈਕ ਸ਼ਾਬਾਸ਼ ਆਂਧਰ ਪ੍ਰਦੇਸ਼ ਤੇਲੰਗਾਨਾ ਹਾਂ ਵੈਰੀ ਗੁੱਡ ਵੈਰੀ ਗੁੱਡ ਠੀਕ ਉਹ ਹੈਗਾ ਨਾ ਯਾਦ ਹੈ ਨਾ ਮੈਂ ਲਿਖਿਆ ਸੀਗਾ ਡਾਇਗ੍ਰਾਮ ਬਣਾਈ ਸੀਗੀ ਯੂਪੀ ਬਿਹਾਰ ਮਹਾਰਾਸ਼ਟਰਾ ਕਰਨਾਟਕਾ ਤੇਲੰਗਾਨਾ ਅਤੇ ਆਂਧਰਾ ਪ੍ਰਦੇਸ਼ ਉਹ ਪਿਕਚਰ ਦਿਮਾਗ 'ਚ ਰੱਖੋ ਕਲੀਅਰ ਹੋ ਜਾਏਗਾ ਇਹਦਾ ਆਂਸਰ ਹੈਗਾ ਆਪਣੇ ਕੋਲ 6 ਆਪਸ਼ਨ ਨੰਬਰ ਬੀ ਇਜ਼ ਦਾ ਕਰੈਕਟ ਆਂਸਰ ਹਾਂਜੀ ਨੈਕਸਟ ਹੈਗਾ ਜੀ ਵਟ ਡਜ਼ ਸਪੈਸ਼ਲ ਮਜੋਰਟੀ ਮੀਨਸ ਇਨ ਦਾ ਸਟੇਟ ਲੈਜਿਸਲੇਚਰ ਕਹਿੰਦੇ ਸਪੈਸ਼ਲ ਮਜੋਰਟੀ ਦਾ ਕੀ ਮਤਲਬ ਆ ਸਟੇਟ ਲੈਜਿਸਲੇਚਰ ਦੇ ਵਿੱਚ ਮੈਂ ਨਹੀਂ ਦੱਸਿਆ ਕਿਉਂ ਨਹੀਂ ਦੱਸਿਆ ਕਿਉਂਕਿ ਮੈਂ ਆਲਰੇਡੀ ਪੜ੍ਹਾ ਚੁੱਕਾ ਕਲਾਸ ਦੇ ਵਿੱਚ ਅਤੇ ਤੁਸੀਂ ਉਮੀਦ ਆ ਉਹ ਕਲਾਸ ਦੇਖੀ ਹੋਊਗੀ ਜੇ ਨਹੀਂ ਦੇਖੀ ਫਿਰ ਤਾਂ ਜਾ ਕੇ ਦੇਖਣੀ ਪੈਣੀ ਆ ਕਿਉਂਕਿ ਨਹੀਂ ਤਾਂ ਸਵਾਲ ਨਹੀਂ ਸਹੀ ਹੋਣਾ ਫਿਰ ਹੈ ਕਿ ਨਹੀਂ ਕਲਾਸ ਦੇਖਣੀ ਪੈਣੀ ਆ ਅਤੇ ਦੇਖਿਓ ਅਤੇ ਦੱਸਿਓ ਪਹਿਲਾਂ ਹੁਣ ਦੱਸ ਦਿਓ ਹਾਂਜੀ ਕਿਹਨੂੰ ਆਪਾਂ ਕਹਿੰਦੇ ਹਾਂ ਸਪੈਸ਼ਲ ਮਜੋਰਟੀ ਕਿਉਂਕਿ ਜਿਹੜਾ ਆਪਣੀ ਲੈਜਿਸਲੇਟਿਵ ਕੌਂਸਲ ਆ ਉਹਨੂੰ ਬਣਾਉਣ ਦੇ ਲਈ ਸਟੇਟ ਨੂੰ ਉਹਨੂੰ ਸਪੈਸ਼ਲ ਮਜੋਰਟੀ ਨਾਲ ਪਾਸ ਕਰਨਾ ਪੈਂਦਾ ਠੀਕ ਹੈ ਹਾਂਜੀ ਦੱਸੋ ਜੀ ਕਿਹੜਾ ਆਪਸ਼ਨ ਦੇ ਵਿੱਚੋਂ ਆਪਾਂ ਕਰਿਆ ਹੋਇਆ ਇਹ ਉਮੀਦ ਆ ਤੁਹਾਡੇ ਯਾਦ ਹੋਊਗਾ ਹਾਂ ਬਾਏ ਕੈਮਰਾ ਦਾ ਮਤਲਬ ਤਾਂ ਦੋਨੋਂ ਹਾਊਸ ਠੀਕ ਹੈ ਸ਼ਾਬਾਸ਼ ਸ਼ਾਬਾਸ਼ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਸ਼ਾਬਾਸ਼ ਅਤੇ ਕੀ ਆ ਆਪਣੇ ਕੋਲ ਆਪਸ਼ਨ ਨੰਬਰ ਏ ਜਿਹਨਾਂ ਨੇ ਨਹੀਂ ਪੜ੍ਹਿਆ ਉਹਨਾਂ ਨੂੰ ਤਾਂ ਭਾਈ ਫਿਰ ਜਾਣਾ ਹੀ ਪੈਣਾ ਕਿੱਥੇ ਪੁਰਾਣੀਆਂ ਕਲਾਸਾਂ ਵਿੱਚ ਉੱਥੇ ਦੇਖਿਓ ਜਾ ਕੇ ਨਾ ਵੀਡੀਓ ਦਿੱਤਾ ਹੋਇਆ ਕਿ ਅਮੈਂਡਮੈਂਟ ਐਂਡ ਟਾਈਪ ਆਫ ਮਜੋਰਟੀ ਉਹ ਤੁਹਾਡਾ ਹੋਊਗਾ ਥੰਬਨੇਲ
ਉਹ ਕਲਾਸ ਵਿੱਚ ਪ੍ਰੋਪਰਲੀ ਮੈਜੋਰਟੀ ਕਿੰਨੇ ਤਰ੍ਹਾਂ ਦੀ ਹੁੰਦੀ ਆ ਬਹੁਤ ਡਿਟੇਲ 'ਚ ਸਮਝਾਇਆ ਆ। ਉਮੀਦ ਆ ਤੁਸੀਂ ਜਾ ਕੇ ਵੀਡੀਓ ਜ਼ਰੂਰ ਦੇਖੋਗੇ, ਤੁਹਾਨੂੰ ਹੈਲਪ ਉਹ ਕਰੂਗੀ ਹੀ ਕਰੂਗੀ। ਚਲੋ ਜੀ ਨੈਕਸਟ ਚੱਲਦੇ ਹਾਂ ਅਗਲੇ ਕੁਐਸਚਨ ਤੇ ਜੀ। ਵਟ ਇਜ਼ ਦਾ ਮਿਨੀਮਮ ਏਜ ਫੋਰ ਦਾ ਮੈਂਬਰਸ਼ਿਪ ਆਫ ਦਾ ਸਟੇਟ ਲੈਜਿਸਲੇਟਿਵ ਅਸੈਂਬਲੀ? ਕਹਿੰਦੇ ਸਟੇਟ ਲੈਜਿਸਲੇਟਿਵ ਅਸੈਂਬਲੀ ਦੇ ਲਈ ਕਿੰਨੀ ਮਿਨੀਮਮ ਏਜ ਚਾਹੀਦੀ ਆ, ਠੀਕ ਹੈ, ਮਤਲਬ ਐਮ ਐਲ ਏ ਬਣਨ ਦੇ ਲਈ ਕਿੰਨੀ ਘੱਟੋ ਘੱਟ ਏਜ ਚਾਹੀਦੀ ਆ, ਇਹ ਪੁੱਛਿਆ ਗਿਆ ਆ। ਦੱਸੋ ਜੀ ਕਿੰਨੀ ਏਜ ਚਾਹੀਦੀ ਆ ਐਮ ਐਲ ਏ ਬਣਨ ਦੇ ਲਈ, ਘੱਟੋ ਘੱਟ ਕਿੰਨੀ ਏਜ ਚਾਹੀਦੀ ਆ ਐਮ ਐਲ ਏ ਬਣਨ ਦੇ ਲਈ? ਹਾਂਜੀ ਓਕੇ ਬਿੱਲੂ ਸ਼ਾਬਾਸ਼, ਸੋਨੂ ਜਿੰਦਲ ਵੈਰੀ ਗੁੱਡ, ਅਮਨ ਅਰੋੜਾ ਸ਼ਾਬਾਸ਼, ਪ੍ਰਦੀਪ ਅਤੇ ਉਦੋਂ ਬਾਅਦ ਤਾਂ ਨਹੀਂ ਨਾ ਪੜ੍ਹ ਹੁੰਦੇ, ਪਹਿਲੇ ਤਿੰਨ ਚਾਰ ਦਾ ਪੜ੍ਹੇ ਗਿਆ। ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼ ਸਾਰਿਆਂ ਨੇ ਆਂਸਰ ਕਰਨਾ, ਕੋਈ ਵੀ ਬੱਚਾ ਇੱਦਾਂ ਦਾ ਨਾ ਬੈਠਾ ਜਿਹੜਾ ਆਂਸਰ ਨਾ ਕਰੇ। ਹਾਂ ਤੁਹਾਨੂੰ ਵਿੱਦਿਆ ਪੜ੍ਹਾਈ ਦੀ ਸੌਂ, ਸਾਰੇ ਜਣੇ ਆਂਸਰ ਕਰੋ, ਠੀਕ ਆ। ਹਾਂ ਫਿਰ ਮੈਂ ਤਾਂ ਰੋਜ਼ ਸੌਂ ਪਾਊਂਗਾ। ਅਤੇ ਹਾਂ ਜਿਹਨਾਂ ਲਾਈਕ ਨਹੀਂ ਕੀਤਾ ਉਹਨਾਂ ਨੂੰ ਵੀ ਅਜੇ ਤੱਕ ਲਾਈਕ ਕਰੋ ਜ਼ਰੂਰ ਵੀਡੀਓ। ਬੱਚਾ ਆਪਣਾ ਦੇਖੋ ਕਿੱਥੇ ਆ ਅਤੇ ਲਾਈਕ ਕਿੰਨੇ ਆ, 200 ਪਲੱਸ ਲਾਈਕ ਕਰ ਦਿਓ, ਫਿਰ ਆਪਾਂ ਕਲਾਸ ਕੱਲ੍ਹ ਵਾਲੀ ਹੋਰ ਘੈਂਟ ਲੈ ਕੇ ਆਵਾਂਗੇ, ਠੀਕ ਹੈ। 200 ਪਲੱਸ ਲਾਈਕ ਕਰੋ ਜਲਦੀ ਜਲਦੀ। ਚਲੋ ਫਿਰ ਨੈਕਸਟ ਚੱਲਦੇ ਆਪਾਂ, ਨੈਕਸਟ ਫੇਰ ਹੀ ਜਾਣਾ, ਪਹਿਲਾਂ ਲਾਈਕ ਕਰੋ, ਚਲੋ ਜਲਦੀ ਜਲਦੀ। ਹਾਂ ਐਮ ਐਲ ਏ ਕਿੰਨੀ ਆ, 30 ਸਾਲ, ਐਮ ਐਲ ਸੀ ਕਿੰਨੀ ਆ, ਸੋਰੀ ਐਮ ਐਲ ਏ 25 ਸਾਲ, ਐਮ ਐਲ ਸੀ 30 ਸਾਲ, ਆਪਾਂ ਇਹ ਪੜ੍ਹਿਆ ਸੀਗਾ, ਠੀਕ ਹੈ। ਹਾਂ ਅਤੇ ਲਾਈਕ ਇੱਕ ਵਾਰ ਕਰਿਓ, ਦੋ ਵਾਰ ਨਹੀਂ ਕਰਨਾ, ਇੱਕ ਵਾਰ ਹੀ ਕਰਨਾ ਸਾਰਿਆਂ ਨੇ, ਜਿਹਨੇ ਦੂਜੀ ਵਾਰ ਕੀਤਾ ਹਿਸਾਬ ਲਾ ਲਿਓ ਆਪਦਾ ਫਿਰ। ਅਤੇ ਨੈਕਸਟ ਹੈਗਾ ਜੀ ਆਪਣੇ ਕੋਲ, ਹੂ ਡਿਸਾਈਡਸ ਔਨ ਦਾ ਡਿਸਕੁਆਲੀਫਿਕੇਸ਼ਨ ਆਫ ਦਾ ਮੈਂਬਰਸ ਆਫ ਦਾ ਲੈਜਿਸਲੇਟਿਵ ਅਸੈਂਬਲੀ? ਕਹਿੰਦੇ ਕੌਣ ਡਿਸਾਈਡ ਕਰਦਾ ਕਿ ਭਾਈ ਅਸੀਂ ਡਿਸਕੁਆਲੀਫਾਈ ਕਰਨਾ ਲੈਜਿਸਲੇਟਿਵ ਅਸੈਂਬਲੀ ਨੂੰ? ਇਹ ਚੀਜ਼ ਆਪਾਂ ਪਾਰਲੀਮੈਂਟ ਵਾਲੇ ਚੈਪਟਰ 'ਚ ਪੜ੍ਹੀ ਸੀਗੀ, ਉਮੀਦ ਆ ਤੁਸੀਂ ਉਹ ਚੈਪਟਰ ਜ਼ਰੂਰ ਦੇਖਿਆ ਹੋਊਗਾ, ਜਿਹਨਾਂ ਨਹੀਂ ਦੇਖਿਆ ਉਹ ਜਾ ਕੇ ਇੱਕ ਵਾਰ ਉਹ ਚੈਪਟਰ ਜ਼ਰੂਰ ਦੇਖਣਗੇ, ਕਿਉਂਕਿ ਪੁਰਾਣੀਆਂ ਜਿੰਨੀਆਂ ਵੀਡੀਓਜ਼ ਹੈਗੀਆਂ ਬਹੁਤ ਇੰਪੋਰਟੈਂਟ ਆ, ਜੇ ਉਹ ਮਿਸ ਕੀਤੀਆਂ ਫਿਰ ਅੱਗੇ ਆਪਾਂ ਨੂੰ ਕੁਛ ਨਹੀਂ ਪਤਾ ਲੱਗਣਾ, ਜ਼ਰੂਰ ਦੇਖਿਓ ਜੀ, ਠੀਕ ਹੈ। ਹਾਂਜੀ ਭਾਈ ਦੱਸੋ ਜੀ, ਕੌਣ ਹਟਾ ਸਕਦਾ ਜਾਂ ਕੌਣ ਡਿਸੀਜ਼ਨ ਲਊਗਾ ਡਿਸਕੁਆਲੀਫਿਕੇਸ਼ਨ ਦਾ? ਹਾਂਜੀ ਕੌਣ ਡਿਸੀਜ਼ਨ ਲਊਗਾ ਡਿਸਕੁਆਲੀਫਿਕੇਸ਼ਨ ਦਾ? ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਉਹ ਬੀ ਕਿਹੜੇ ਆ, ਗੁਰਚਰਨ, ਮਾਮਾ ਲਾ ਕੇ ਰੋਜ਼ ਕਲਾਸਾਂ ਹਜੇ ਵੀ ਗਲਤ ਕਰੀ ਜਾਂਦਾ। ਹਾਂ ਗਵਰਨਰ ਗਲਤ ਆ, ਗਵਰਨਰ ਗਲਤ ਆ, ਡਿਸਕੁਆਲੀਫਿਕੇਸ਼ਨ ਐਂਟੀ ਡਿਫੈਕਸ਼ਨ ਲਾਅ ਯਾਦ ਕਰੋ, ਐਂਟੀ ਡਿਫੈਕਸ਼ਨ ਲਾਅ ਕੀ ਸੀਗਾ, ਐਂਟੀ ਡਿਫੈਕਸ਼ਨ ਲਾਅ। ਸਪੀਕਰ ਕਿੱਧਰ ਤੁਸੀਂ ਸਾਰੇ, ਤੁੱਕੇ ਜਾਂ ਮਰੀ ਜਾਂਦੇ ਯਾਰ। ਹਾਂ ਸਪੀਕਰ ਕਰ ਸਕਦਾ, ਪਾਰਲੀਮੈਂਟ 'ਚ ਸੀਗਾ ਨਾ ਸਪੀਕਰ ਆਫ ਲੋਕ ਸਭਾ, ਅਤੇ ਸਟੇਟ ਵਿੱਚ ਕੌਣ ਹੋਊਗਾ ਸਪੀਕਰ ਆਫ ਲੈਜਿਸਲੇਟਿਵ ਅਸੈਂਬਲੀ? ਕਿੰਨੀ ਵਾਰ ਆਪਾਂ ਪੜ੍ਹਿਆ, ਇੱਦਾਂ ਦੇ ਪੇਪਰ 'ਚ ਲਾਉਣੇ ਤੁਸੀਂ ਜਾ ਕੇ ਮੁੜ ਕੇ, ਹੈ। ਹਾਂ ਏ ਆਪਸ਼ਨ ਆ ਏ, ਹਾਂ ਸਪੀਕਰ ਆਫ ਉੱਧਰ ਲੋਕ ਸਭਾ ਸੀਗਾ, ਇੱਧਰ ਲੈਜਿਸਲੇਟਿਵ ਅਸੈਂਬਲੀ ਆ। ਹਾਂ ਸ਼ਾਬਾਸ਼, ਚਲੋ ਜੀ ਅਤੇ ਲਓ ਜੀ ਐਂਡਲਾ ਕੁਐਸਚਨ, ਗਲਤ ਕੀਤਾ ਤੁਸੀਂ, ਨਾਰਾਜ਼ ਹੋ ਜਾਣਾ ਨਹੀਂ, ਤਾਂ ਵੀ ਕੀ ਕਹਿ ਕੇ ਜਾਣਾ, ਮਗੈਂਬੋ ਖੁਸ਼ ਹੋਊਗਾ। ਕਲਾਸ ਵਧੀਆ ਲੱਗੀ ਹੋਊਗੀ ਉਮੀਦ ਆ, ਸ਼ਾਮ ਨੂੰ 5 ਵਜੇ ਮਿਲਦੇ ਹਾਂ, ਅਤੇ ਕੱਲ੍ਹ ਨੂੰ 11 ਵਜੇ ਜ਼ਰੂਰ ਪਹੁੰਚ ਜਾਇਓ ਫਿਰ ਪੋਲੀਟੀ ਦੀ ਕਲਾਸ ਦੇ ਵਿੱਚ, ਕਿਉਂਕਿ ਆਪਾਂ ਪੋਲੀਟੀ ਬੜੀ ਘੈਂਟ ਤਰੀਕੇ ਨਾਲ ਪੜ੍ਹ ਰਹੇ ਹਾਂ, ਠੀਕ ਹੈ ਨਾ, ਘੈਂਟ ਤਰੀਕੇ ਨਾਲ ਹੈਗੀ ਆ। ਜਾਂਦੇ ਨੇ ਸ਼ੇਅਰ ਕਰ ਦਿਓ ਵੀਡੀਓ, ਅਤੇ ਜਿਨ੍ਹਾਂ ਨੇ ਹਜੇ ਤੱਕ ਲਾਈਕ ਨਹੀਂ ਕੀਤੀ ਲਾਈਕ ਜ਼ਰੂਰ ਕਰਕੇ ਜਾਇਓ ਜੀ। ਜਿਉਂਦੇ ਵੱਸਦੇ ਰਹੋ, ਰੱਬ ਖੈਰ ਕਰੇ ਜੀ।